वाहे गुरु जी का खालसा, वाहे गुरु जी की फतेह। तन तन सतगुरु श्री गुरु ग्रंथ साहिब महाराज दे परम पवित्र सत संगत हजूरी दे अंदर नवें पातशाह श्री गुरु तेग बहादुर साहब जी दे महान पावन पवित्र भजन बंदगी अस्थान गुरद्वारा श्री भोरा साहिब पातशाही नौवीं विखे अमृत वेले दे समय तो सजे हुए दीवाना अंदर हाजरियां भर के लाहा प्राप्त कर रहे गुरु प्यारी खालसा साध संगत जी, आओ महाराज दी पवित्र गुरबाणी दी लड़ी वार कथा सरवण करन दे लई हाजरी भरीए। एकाग्रता बख्शो, रसना करो, पवित्र राखो। सतनाम श्री वाहे गुरु साहेब जी, सतनाम श्री वाहे गुरु साहेब जी, सतनाम श्री वाहेगुरु साहिब जी। सलूक महला दूजा, अखीं बाजहुं वेखणा। धन धन श्री गुरु ग्रंथ साहिब महाराज जी दे परम पवित्र अंग 139 दे उत्ते अज दा लड़ीवार उपदेश सुभाए मान है। धन धन श्री गुरु नानक देव महाराज साहिब जी की उच्चारण कीती माझ राग दी वार जो दो पौड़ियां आपां हुण तिकर सरवण कीतियां हन। सतगुरु गरीब नवाज सच्चे पातशाह तीसरी पौड़ी उच्चारण तो पहलां पौड़ी नाल मेल खांदे श्लोक दो गुरु अर्जन देव महाराज साहिब ने पौड़ी तो पहलां दर्ज कीते हन। ये श्लोक गुरु अंगद देव महाराज साहिब जी का है। श्लोक महला दूजा दूजे तो भाव गुरु नानक देव महाराज की जोत जदों दूसरे सरूप विच आई है। दूसरा सरूप गुरु अंगद देव महाराज साहिब, ये सतगुरु महाराज जी परम पवित्र उपदेश दे रहे ने। ये जड़ा श्लोक है साध संगत जी, इस श्लोक दे विच सतगुरु महाराज साहिब जी ने 22 तरह के सवालों के उत्तर दिते हैं। श्लोक एको ही है पर अवस्था के हिसाब के नाल इहदे उत्तर जिहड़े हैं अर्थ वजों वखो वखरे हैं। जिस ढंग के नाल पहली का बच्चा है उन्हों समझाउण दा ढंग होर हुंदा, करद्या करद्या एमए बीए बीएड उन्हों समझाउण दा ढंग होर हुंदा। जिवें माई दे बच्चे किसी दे दो जां तीन होण, एक बच्चा 10 वरियां दा, एक 5 दा, एक गोद विच है, माँ एको ही है पर तिन्हां बच्चिआं नूं समझाउण दे लई उहदा ढंग वखरा हो जांदा। फिर इसे तरह ये महापुरख संत ग्यानी सुंदर सिंह जी ने, भिंडरां वाले महापुरखां ने, संत ग्यानी गुरबचन सिंह जी ने 22 अर्थ किए ने। उन्हां दी अवस्था बहुत उच्ची सी। आओ आपां वी महाराज दा ओट आसरा लै के तकरीबन जिहड़े सानू सौखे समझ आ जाण, 5, 6, 7, 8 जिन्ने समझ आ जाण सौखे ढंग दे नाल, उन्हें कहदे विच्चों सवालां दे आपां उत्तर महाराज साहिब दी पवित्र बाणी दे विच्चों प्राप्त करांगे। ये 22 करके भी महापुरखां ने कहा सी वी इहतों वधीक भी हो सकदे ने, पर जिन्नी समझ आए उहदे अनुसार इह पवित्र गुरबाणी दा महाराज साहिब जी दा उहनां ने विचार कीता। धन गुरु अंगद देव महाराज खडूर साहिब दी धरती ते तपियाणा साहिब वाले अस्थान ते बैठे सी। उत्थे पैड़े मोखे दे कोलों जो गुरु नानक देव महाराज जी की कथा लिखा रहे सन,
भाई बाला जी लिखाते गए तो पैड़ा मोखा लिखता सी, संगत बहुत कट्ठी हो के सुनती सी नालों नाल, जिन्हां दे विचों तत्वित ब्रह्म ज्ञानी बाबा बुढ़ा साहब, भाई जीवा जी, होर गुरसिख प्यारे ये कथा सुनते सन। भाई पारो जुलका तो कई सिख फिर सवाल करते होंगे सन जो कोई कथा आवे भी महाराज आ इदा किवें तो इदा किवें। ये गुरु अंगद देव महाराज साहब जी ने सवाल किया, पहला सवाल यह किया, हे सतगुरु जी आप कृपा करके दसो भी संसार तो असी किवें तर सकते हैं। तो गुरु साहब कहते ने सलूक महला दूजा। धन गुरु अंगद देव महाराज बख्शिश कर रहे हैं श्लोक उचार के माझ दी राग दी तीसरी पौड़ी तो पहला। अखी बाजहो वेखणा, अखी बाजहो वेखणा। महाराज साहब जी कहिंदे भाई जे संसार तो तरना है ता ए अखां दे वेखण वल्लों बगैर अखां दे वेखण तो हो जा। इन्हां अखां दे नाल कहिंदे संसार ना वेख, संसार वेखण वल्लों अखां तो बगैर हो जा, अखां नाल जगत वेखण तो बाज बिना हो जा। रेण कन्ना सुनण ते बिना कहिंदे भी ये जिहड़े कन्न ने ना इन्हां कन्नां नाल भी सुन तो बगैर हो जा, संसारियां दीआं गल्लां ही ना सुन, इन्हां दीआं गल्लां च पएगा तो फिर नहीं तर सकदा। संसार जगत दीआं जिहड़ियां भांत भांत दीआं गल्लां कहिंदे भी कन्नां दे नाल ये गल्लां बातां सुन तो बगैर बिना हो जा। महाराज जी कहिंदे भी पैरां तो बगैर ये जिहड़े पैरां नाल तू चलदा है ना, इन्हां पैरां दे नाल चलण तो बगैर हो जा, इन्हां पैरां दे नाल तुरन तो बिना हो जा, पैरां नाल तुर के संसार वाले पासे नूं ना जाया कर। हथां दे नाल जो भी तू ये काम कार विहार संसारी करदा इन्हां दे करण वल्लों बगैर हो जा, इन्हां दे करण तो कहिंदे भी हट जा टल जा। जीभ बाज हो बोलना ते जबान जिहड़ी है इस तो महाराज साहब कहिंदे भी बोलण तो बगैर हो जा, जबान दे नाल जो आ संसार संबंधी गल्लां करदा है ना ए तो कहिंदे बगैर हो जा। जीवत मरना इहो एवें महाराज साहब जी कहिंदे भी जिउंदे जी मर जा जे तू संसार तो तरना है। सिखां फिर सवाल करता, महाराज समझ नहीं आई भी तुसी कहिंदे हो भी इस प्रकार दे नाल ये अखां ना वेखना नहीं है, कन्ना ना सुनना नहीं, जबान ना बोलना नहीं, इहदा की भाव है? जे वेखांगे नहीं तो असीं तुरांगे किवें, जे सुणांगे नहीं सानू पता किवें लगेगा? साहब कहिंदे तुसी समझे नहीं साडी गल, असीं तुहानू जिहड़ी गल कही है वह तुहानू खोल के दसदे हां भी वेखना की नहीं तो सुनना की नहीं है। उस ही बचन हुण महाराज खोल के दस दे गुरु अंगद देव साहेब। अखी बाजहो वेखणा, महाराज कहिंदे भी अखां दे बाज होना की है, भी अखां दे नाल जिहड़े आ संसार दे होर होर करतब वेखदा है ना, इन्हां दे वेखण तो महाराज कहिंदे असीं तुहानूं कहि भी बगैर होना है। जिवें अखां दे नाल संसार दे तमाशे वेखदा, जे दुनिया वाल वेखेगा संसार वाल फलाना इदा करता वह इदा करता कहते फिर किमें तरेंगा, फिर तो हेठां नूं जावेगा। ये अखां तो बगैर होने तो भाव है भी अखां दे नाल पर त्रै रूप ना देखे वेखे नेत्र, कहते पराया जड़ा रूप है उन्हूं मंदी वासना नाल ना वेख। पराए रूप पराइया वस्तुआं इन्हां वल मंदी भावना दे नाल वेखण तों तूं बगैर हो जा, ए तैनूं कहि भी अखां तों बगैर हो जा तूं, भाव है भी किसी दा पराया रूप ना वेख, वासना ना रख। अखी बज हो वेखणा ए महाराज कहिंदे सी कहि भी अखां तों बगैर, अखां दे नाल ए कोई मंदा कर्म ना वेख, तमाशा ना वेख जिहड़ा तैनूं परमेश्वर वल्लों उल्ट करे,
जे तू तरना चाहना इन्ह अखा दे नाल कोई भैड़ी बिरती रख के ना वेखना कर इन्ह कन्ना दे नाल सुन तो बगैर यह कहा है भी कन्ना दे नाल निंदा सुननी बंद कर दे हुंदा है ना भी अपनी वड्याई सुनीए तो दूसरे की निंदा सुनीए तो बड़ी खुशी मिलती है पर साहब कहिंदे जे संसार तो तरना चाहना है ਤਾਂ ਇਹ ਜਿਹੜੇ ਕੰਨ ਹਨ ਇਹਨਾਂ ਦੇ ਨਾਲ ਨਿੰਦਾ ਸੁਣਨੀ ਬੰਦ ਕਰ ਦੇ ਨਿੰਦਾ ਸੁਣਨ ਤੋਂ ਬਾਝੋਂ ਬਗੈਰ ਹੋ ਜਾ ਪੈਰਾਂ ਬਾਝੋਂ ਚੱਲਣਾ ਤੇ ਪੈਰਾਂ ਬਾਝੋਂ ਚੱਲਣਾ ਕਹਿੰਦੇ ਵੀ ਇਹ ਜਿਹੜਾ ਪੈਰਾਂ ਦੇ ਨਾਲ ਚੱਲਣਾ ਹੈ ਇਹ ਤੋਂ ਬਗੈਰ ਹੋਣ ਤੋਂ ਭਾਵ ਅਸੀਂ ਇਹ ਕਹਿ ਵੀ ਇਹਨਾਂ ਪੈਰਾਂ ਨਾਲ ਚੱਲ ਕੇ ਅਤੇ ਕੁਸੰਗਤ 'ਚ ਨਾ ਜਾਵੀਂ ਜਿੱਥੇ ਜਾ ਕੇ ਜੀਵਨ ਗਰਕ ਹੋਵੇ ਜਿੱਥੇ ਜਾ ਕੇ ਬਦਨਾਮੀ ਹੋਵੇ ਜਿੱਥੇ ਜਾ ਕਰਕੇ ਪਰਿਵਾਰ ਉੱਜੜ ਜਾਵੇ ਕਹਿੰਦੇ ਪੈਰਾਂ ਨਾਲ ਚੱਲ ਕੇ ਉਹ ਭੈੜੇ ਪੁਰਖਾਂ ਦੀ ਕੁਸੰਗਤ ਦੇ ਵਿੱਚ ਠੇਕਿਆਂ ਦੇ ਉੱਤੇ ਜੂਏਬਾਜ਼ੀ ਦੇ ਅੱਡਿਆਂ ਦੇ ਉੱਤੇ ਭਾਵ ਕਿ ਮੰਦੇ ਪੁਰਖਾਂ ਵੱਲ ਇਹਨਾਂ ਪੈਰਾਂ ਨਾਲ ਚੱਲ ਕੇ ਨਹੀਂ ਜਾਣਾ ਇਹ ਪੈਰਾਂ ਦੇ ਨਾਲ ਚੱਲਣ ਤੋਂ ਬਗੈਰ ਹੋਣਾ ਹੈ ਅਤੇ ਹੱਥਾਂ ਤੋਂ ਬਗੈਰ ਕਰਨ ਤੋਂ ਭਾਵ ਅਸੀਂ ਇਹ ਕਹਿ ਵੀ ਇਹਨਾਂ ਹੱਥਾਂ ਦੇ ਨਾਲ ਪਰਾਈ ਕਹਿੰਦੇ ਕੋਈ ਵਸਤੂ ਚੁਰਾਉਣ ਵੱਲੋਂ ਕਹਿੰਦੇ ਵੀ ਰਹਿਤ ਹੋ ਜਾ ਇਹਨਾਂ ਹੱਥਾਂ ਦੇ ਨਾਲ ਕਿਸੇ ਦੇ ਬਾਰੇ ਮਾੜਾ ਲਿਖਣ ਤੋਂ ਰਹਿਤ ਹੋ ਜਾ ਜਿਵੇਂ ਕੋਈ ਅਫਸਰ ਹੁੰਦਾ ਹੈ ਨਾ ਉਹਨੇ ਕਲਮ ਦੇ ਨਾਲ ਦੋ ਅੱਖਰ ਹੀ ਪਾਉਣੇ ਨੇ ਉਹ ਕਿਸੇ ਦਾ ਨੁਕਸਾਨ ਹੋ ਜਾਣਾ ਜਿਵੇਂ ਕੋਈ ਸ਼ਿਕਾਇਤੀਆ ਹੋ ਕੇ ਦੋ ਅੱਖਰਾਂ ਦੇ ਨਾਲ ਕਿਸੇ ਦੀ ਸ਼ਿਕਾਇਤ ਕਰਦੇ ਸਰਕਾਰੀ ਦਰਬਾਰੇ ਉਹਦਾ ਨੁਕਸਾਨ ਹੱਥਾਂ ਦੇ ਨਾਲ ਕਿਸੇ ਦੀ ਵਸਤੂ ਜਿਹੜੀ ਖੋਹ ਲੈਣੀ ਕਿਸੇ ਦੇ ਨਾਲ ਹੱਥ ਮਾਰ ਕੇ ਧੱਕਾ ਕਰਨਾ ਕਿਸੇ ਦੀਆਂ ਵਸਤੂਆਂ ਚੁਰਾਉਣੀਆਂ ਜਾਂ ਖੋਹਣੀਆਂ ਇਹੋ ਜਿਹੇ ਹੱਥਾਂ ਤੋਂ ਮਹਾਰਾਜ ਕਹਿੰਦੇ ਤੁਹਾਨੂੰ ਕਹਿ ਵੀ ਬਗੈਰ ਹੋ ਜਾਓ ਜੇ ਸੰਸਾਰ ਤੋਂ ਪਾਰ ਹੋਣਾ ਹੈ ਇਹਨਾਂ ਹੱਥਾਂ ਦੇ ਨਾਲ ਕਿਸੇ ਪ੍ਰਕਾਰ ਦੀ ਕੋਈ ਵਸਤੂ ਚੋਰੀ ਕਰਨੀ ਜਾਂ ਕੋਈ ਪਰਾਇਆ ਹੱਕ ਜਿਹੜਾ ਹੈ ਉਹ ਚੁੱਕ ਚੁੱਕ ਕੇ ਘਰੇ ਲੈ ਕੇ ਆਉਣਾ ਪੂਜਾ ਦਾ ਧਾਨ ਚੁੱਕ ਕੇ ਇਹਨਾਂ ਹੱਥਾਂ ਦੇ ਨਾਲ ਘਰੇ ਲੈ ਕੇ ਆਉਣਾ ਇਹਨਾਂ ਹੱਥਾਂ ਦੇ ਨਾਲ ਕਿਸੇ ਦੇ ਜ਼ੁਲਮ ਕਰਨਾ ਇਸ ਤੋਂ ਕਹਿੰਦੇ ਵੀ ਬਗੈਰ ਹੋ ਜਾਓ ਇਹੋ ਜਿਹੇ ਹੱਥ ਨਾ ਰੱਖੋ ਜੇ ਤਰਨਾ ਹੈ ਤੇ ਜੀਵ ਤੋਂ ਬਗੈਰ ਤੁਹਾਨੂੰ ਕਹਿ ਵੀ ਜੀਵ ਤੇ ਬੋਲਣ ਤੋਂ ਬਗੈਰ ਕੀ ਹੋਣਾ ਹੈ ਵੀ ਇਸ ਜ਼ਬਾਨ ਦੇ ਨਾਲ ਕਿਸੇ ਦਾ ਦਿਲ ਦਿਖਾਉਣ ਵਾਲਾ ਬੋਲ ਨਹੀਂ ਬੋਲਣਾ ਇਹੀ ਜੀਵ ਦੇ ਬੋਲਣ ਤੋਂ ਬਗੈਰ ਹੋਣਾ ਹੈ ਇਸ ਜ਼ਬਾਨ ਦੇ ਨਾਲ ਕਿਸੇ ਦੀ ਨਿੰਦਾ ਕਰਨੀ ਨਹੀਂ ਹੈ ਜਿਵੇਂ ਕੰਨਾਂ ਨਾਲ ਸੁਣਨੀ ਨਹੀਂ ਹੈ ਨਾ ਇਵੇਂ ਜ਼ਬਾਨ ਦੇ ਨਾਲ ਨਿੰਦਾ ਕਰਨੀ ਵੀ ਨਹੀਂ ਹੈ ਇਹ ਜ਼ਬਾਨ ਦੇ ਬੋਲਣ ਤੋਂ ਰਹਿਤ ਹੋਣਾ ਹੈ ਇਸ ਜ਼ਬਾਨ ਦੇ ਨਾਲ ਕੋਈ ਭੈੜਾ ਸ਼ਬਦ ਨਹੀਂ ਬੋਲਣਾ ਇਸ ਜ਼ਬਾਨ ਦੇ ਨਾਲ ਕੋਈ ਗੰਦੇ ਗੀਤ ਨਹੀਂ ਗਾਉਣੇ ਇਸ ਜ਼ਬਾਨ ਦੇ ਨਾਲ ਭੈੜੀਆਂ ਗੰਦੀਆਂ ਗੱਲਾਂ ਨਹੀਂ ਕਰਨੀਆਂ ਇਹ ਗੁਰੂ ਅੰਗਦ ਸਾਹਿਬ ਜੀ ਕਹਿੰਦੇ ਸੀ ਤੁਹਾਨੂੰ ਕਿਹਾ ਹੈ ਵੀ ਤੁਸੀਂ ਇਸ ਜ਼ਬਾਨ ਦੇ ਬੋਲਣ ਤੋਂ ਬਗੈਰ ਹੋ ਜਾਓ ਜੀਵਤ ਮਰਨ ਇਸ ਤਰ੍ਹਾਂ ਇਹ ਔਗਣਾਂ ਦਾ ਤਿਆਗ ਕਰਕੇ ਜੀਵਤ ਭਾਵ ਤੋਂ ਕਹਿੰਦੇ ਮਰ ਜਾਣਾ ਕਰੇ ਜਿਉਂਦਿਆਂ ਹੀ ਕਹਿੰਦੇ ਵੀ ਇਹ ਮਾੜੇ ਪਾਸਿਓਂ ਆਪਣੇ ਆਪ ਨੂੰ ਮਾਰ ਲਏ ਅੱਖਾਂ ਨਾਲ ਮਾੜਾ ਵੇਖਣਾ ਨਹੀਂ ਕੰਨਾਂ ਨਾਲ ਸੁਣਨਾ ਨਹੀਂ ਪੈਰਾਂ ਨਾਲ ਮਾੜੇ ਬੰਨੇ ਜਾਣਾ ਨਹੀਂ ਹੱਥਾਂ ਨਾਲ ਮਾੜਾ ਕਰਨਾ ਨਹੀਂ ਅਤੇ ਆਦਿਕ ਕਹਿੰਦੇ ਵੀ ਇਹ ਮਾੜੇ ਪਾਸਿਓਂ ਜੀਵਤ ਭਾਵ ਤੋਂ ਮਰ ਜਾਵੇ ਨਾਨਕ ਅੱਗੇ ਪੜੋ ਨਾਨਕ ਹੁਕਮ ਪਛਾਣ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀ ਕਹਿੰਦੇ ਵੀ ਇਸ ਤਰ੍ਹਾਂ ਇਹ ਪਰਮੇਸ਼ੁਰ ਦਾ ਹੁਕਮ ਹੈ ਜੀਵਤ ਭਾਵ ਤੋਂ ਮਰਨਾ ਵੀ ਜਿਉਂਦਿਆਂ ਮੰਦੇ ਕੰਮ ਛੱਡ ਦੇਣੇ ਜੀਵਤ ਭਾਵ ਤੋਂ ਮਰਨਾ ਇਵੇਂ ਵਾਹਿਗੁਰੂ ਦੇ ਹੁਕਮ ਨੂੰ ਜਦੋਂ ਪਛਾਣ ਲਈਏ ਖਸਮੈ ਮਿਲਣਾ ਤਦੋਂ ਕਹਿੰਦੇ ਵੀ ਜੋ ਖਸਮ ਮਾਲਕ ਪਰਮੇਸ਼ੁਰ ਹੈ ਨਾ ਉਹਦੇ ਨਾਲ ਫਿਰ ਮਿਲਣਾ ਜੀਵ ਦਾ ਮਿਲਾਪ ਹੁੰਦਾ ਹੈ ਜਦੋਂ ਇੱਦਾਂ ਸਾਹਿਬਾਂ ਨੇ ਕਿਹਾ ਤਾਂ ਫਿਰ ਸਵਾਲ ਕੀਤਾ ਵੀ ਮਹਾਰਾਜ ਇਹ ਤਾਂ ਚਲੋ ਤੁਸੀਂ ਦੱਸਿਆ ਵੀ ਸੰਸਾਰ ਤੋਂ ਇਵੇਂ ਤਰਨਾ ਇਹ ਪਾਤਸ਼ਾਹ ਦੱਸੋ ਵੀ ਪਰਮੇਸ਼ੁਰ ਜਿਹੜਾ ਹੈ ਉਹਨੂੰ ਕਿਵੇਂ ਵੇਖੀਦਾ ਹੈ ਵਾਹਿਗੁਰੂ ਦੇ ਦਰਸ਼ਨ ਕਿਵੇਂ ਹੋਣ ਤਾਂ ਦੱਸਦੇ ਨੇ ਅੱਖੀ ਬਾਝੋਂ ਵੇਖਣਾ ਮਹਾਰਾਜ ਕਹਿੰਦੇ ਆ ਜਿਹੜੀਆਂ ਆ ਬਾਹਜ ਦਿਖਦੀਆਂ ਸਥੂਲ ਅੱਖਾਂ ਨੇ ਨਾ ਇਹਨਾਂ ਦੇ ਬਾਝੋਂ ਬਗੈਰ ਹੀ ਵਾਹਿਗੁਰੂ ਨੂੰ ਵੇਖਣਾ ਕਰੀਦਾ ਹੈ ਇਹਨਾਂ ਤੋਂ ਬਗੈਰ ਵਾਹਿਗੁਰੂ ਦੇ ਦਰਸ਼ਨ ਹੁੰਦੇ ਹਨ ਆਏ ਸਥੂਲ ਜਿਹੜੇ ਪ੍ਰਤੱਖ ਕੰਨ ਨੇ ਇਹਨਾਂ ਕੰਨਾਂ ਤੋਂ ਬਗੈਰ ਹੀ ਪਰਮੇਸ਼ੁਰ ਨੂੰ ਸੁਣੀਦਾ ਹੈ ਜਾਣੀਦਾ ਹੈ
ਚੱਲਣ। ਪੈਰਾਂ ਤੋਂ ਬਗੈਰ ਹੀ ਕਹਿੰਦੇ ਵੀ ਪਰਮੇਸ਼ੁਰ ਦੀ ਪ੍ਰਾਪਤੀ ਦੇ ਰਸਤੇ ਤੇ ਚੱਲਣਾ ਕਰੀਦਾ ਹੈ, ਪੈਰਾਂ ਦੇ ਨਾਲ ਨੀ ਪਰਮੇਸ਼ੁਰ ਤਾਈਂ ਪਹੁੰਚਿਆ ਜਾਂਦਾ। ਹੱਥਾਂ ਤੋਂ ਕਹਿੰਦੇ ਬਗੈਰ ਹੀ ਵਾਹਿਗੁਰੂ ਦੀ ਸੇਵਾ ਨੂੰ ਕਰਨਾ ਕਰੀਦਾ ਹੈ। ਜੀਭੈ ਜ਼ਬਾਨ ਤੋਂ ਬਾਝੋਂ ਬਗੈਰ ਹੀ ਕਹਿੰਦੇ ਵੀ ਵਾਹਿਗੁਰੂ ਦੀ ਮਹਿਮਾ ਦੇ ਬਚਨਾਂ ਨੂੰ ਬੋਲੀਦਾ ਹੈ। ਜੀਵਤ ਮਰਨ ਇਸ ਪ੍ਰਕਾਰ ਦੇ ਨਾਲ ਕਹਿੰਦੇ ਵੀ ਇਹ ਜਿਹੜੇ ਅੰਗ ਪ੍ਰਤੰਗ ਪ੍ਰਤੱਖ ਦੇਖਦੇ ਨੇ, ਇਹ ਜਾਣ ਕੇ ਵੀ ਇਹ ਤੋਂ ਬਗੈਰ ਪਰਮੇਸ਼ੁਰ ਵੇਖੀ ਦਾ ਸੁਣੀ ਦਾ, ਇਹ ਇੱਦਾਂ ਕਹਿੰਦੇ ਵੀ ਜੀਵਤ ਭਾਵ ਤੋਂ ਮਰ ਜਾਵੇ। ਨਾਨਕ ਹੁਕਮ ਪਛਾਣ ਸਾਹਿਬ ਜੀ ਕਹਿੰਦੇ ਵਾਹਿਗੁਰੂ ਦੇ ਹੁਕਮ ਨੂੰ ਪਛਾਣ ਕਰਕੇ ਵੀ ਮਾਲਕ ਦਾ ਹੁਕਮ ਇਹੀ ਹੈ ਵੀ ਇਹ ਬਾਹਰਲੀ ਅੱਖਾਂ ਤੋਂ ਬਗੈਰ ਮੈਨੂੰ ਵੇਖ, ਖਸਮ ਮਿਲਣ ਤਾਂ ਖਸਮ ਵਾਹਿਗੁਰੂ ਨਾਲ ਮਿਲਣਾ ਮਿਲਾਪ ਹੁੰਦਾ। ਜਦੋਂ ਇੱਦਾਂ ਕਿਹਾ ਤਾਂ ਸਿੱਖ ਕਹਿੰਦੇ ਮਹਾਰਾਜ ਤੁਸੀਂ ਕਹਿੰਦੇ ਵੀ ਅੱਖਾਂ ਤੋਂ ਬਗੈਰ ਹੀ ਦੇਖਦਾ ਹੈ, ਕੰਨਾਂ ਤੋਂ ਬਗੈਰ ਹੀ ਸੁਣੀਦਾ ਹੈ, ਇਹ ਸਾਨੂੰ ਸਮਝ ਨਹੀਂ ਆਈ ਪੂਰੀ, ਖੋਲ੍ਹ ਕੇ ਦੱਸੋ ਵੀ ਅੱਖਾਂ ਤੋਂ ਬਗੈਰ ਕਿਵੇਂ ਦੇਖਦਾ, ਤਾਂ ਇਸੇ ਸ਼ਬਦ ਨੂੰ ਹੋਰ ਖੋਲ੍ਹਦੇ ਹਨ। ਮਹਾਰਾਜ ਸਾਹਿਬ ਜੀ ਕਹਿੰਦੇ ਵੀ ਇਹ ਜਿਹੜੀਆਂ ਪ੍ਰਤੱਖ ਸਥੂਲ ਅੱਖਾਂ ਨੇ ਨਾ, ਇਹਨਾਂ ਸਥੂਲ ਅੱਖਾਂ ਤੋਂ ਬਾਝੋਂ ਬਗੈਰ ਕਹਿੰਦੇ ਵੀ ਜੋ ਅੱਖਾਂ ਸੁਰਤੀ ਰੂਪੀ ਹਨ, ਕਹਿੰਦੇ ਵੀ ਇਹ ਸੁਰਤ ਰੂਪੀ ਅੱਖਾਂ ਦੇ ਨਾਲ ਪਰਮੇਸ਼ੁਰ ਨੂੰ ਵੇਖਣਾ ਕਰੀਦਾ ਹੈ, ਉਸ ਮਾਲਕ ਦੇ ਜਿਹੜੇ ਦਰਸ਼ਨ ਹਨ। ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਵੀ ਇਹ ਪ੍ਰਤੱਖ ਅੱਖਾਂ ਸਥੂਲ ਅੱਖਾਂ ਦੇ ਨਾਲ ਨਹੀਂ, ਜਿਵੇਂ ਜਦੋਂ ਕਮਾਈ ਕਰੀਦੀ ਹੈ ਨਾ, ਜੋ ਬਾਣੀ ਪੜ੍ਹੀ ਜਾਂਦਾ ਕਮਾਈ ਕਰਦਾ, ਅਤੇ ਬਾਣੀ ਪੜ੍ਹਦਿਆਂ ਜਿਹੜੀਆਂ ਅੱਖਾਂ ਅੰਦਰਲੀ ਅੱਖ ਜਾਗ ਪੈਂਦੀ ਹੈ, ਜਦੋਂ ਅੰਦਰਲੀ ਅੱਖ ਜਾਗੀ ਹੈ ਨਾ, ਤਾਂ ਉਦੋਂ ਹੀ ਮਹਾਰਾਜ ਨੇ ਕਿਹਾ ਮਨ ਤੋਂ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਇਹ ਉਦੋਂ ਫਿਰ ਅੰਦਰਲੀ ਜਦੋਂ ਅੱਖ ਖੁੱਲ੍ਹਦੀ ਹੈ ਨਾ ਬਾਣੀ ਪੜ੍ਹਦਿਆਂ, ਫਿਰ ਕਹਿੰਦੇ ਉਹ ਹੋ ਮਨਾ ਤੂੰ ਤਾਂ ਸਮਝਦਾ ਰਿਹਾ ਵੀ ਆਹ ਬਾਹਰਲੀਆਂ ਅੱਖਾਂ ਹੀ ਹੁੰਦੀਆਂ ਨੇ, ਕਹਿੰਦੇ ਵੀ ਅੰਦਰ ਵੀ ਅੱਖਾਂ ਹਨ, ਅੰਦਰਲੀਆਂ ਅੱਖਾਂ ਦੇ ਨਾਲ ਬਾਹਰਲੀਆਂ ਅੱਖਾਂ ਨਾਲ ਤਾਂ ਦੇਖਦਾ ਰਿਹਾ ਵੀ ਮੈਂ 5 ਫੁੱਟ 6 ਫੁੱਟ ਜਾਂ ਮੇਰਾ ਰੰਗ ਕਾਲਾ ਗੋਰਾ, ਜਦੋਂ ਅੰਦਰਲੀ ਅੱਖ ਨਾਲ ਵੇਖਿਆ ਤਾਂ ਉਦੋਂ ਫਿਰ ਕੱਦ ਨਹੀਂ ਦਿਖਿਆ, ਉਦੋਂ ਫਿਰ ਵਜ਼ਨ ਨਹੀਂ ਦਿਖਿਆ, ਰੂਪ ਰੰਗ ਨਹੀਂ ਦਿਖਿਆ, ਉਦੋਂ ਦਿਖਿਆ ਵੀ ਮਨ ਤੂੰ ਜੋਤ ਸਰੂਪ ਹੈ, ਉਦੋਂ ਤਾਂ ਦਿਖਿਆ ਵੀ ਮਨਾ ਤੂੰ ਰੱਬ ਦਾ ਹੀ ਰੂਪ ਹੈ, ਤੂੰ ਤਾਂ ਹੋਰ ਕੋਈ ਹੈ ਹੀ ਨਹੀਂ। ਇਸ ਤਰ੍ਹਾਂ ਇਹ ਬਾਹਰ ਦੀਆਂ ਸਥੂਲ ਅੱਖਾਂ ਤੋਂ ਬਾਝੋਂ ਬਗੈਰ ਮਹਾਰਾਜ ਸਾਹਿਬ ਜੀ ਕਹਿੰਦੇ ਭਾਈ ਉਹ ਅੰਦਰਲੀਆਂ ਜਿਹੜੀਆਂ ਅੱਖਾਂ ਹਨ, ਇਹਨਾਂ ਅੱਖਾਂ ਦੇ ਨਾਲ ਜਾਂ ਵਿਵੇਕ ਅਤੇ ਵੈਰਾਗ ਰੂਪੀ ਵੀ ਨੇਤਰ ਕਹਿ ਦਿੰਦੇ ਨੇ ਵੀ ਜਿਹੜਾ ਗਿਆਨੀ ਹੋ ਜਾਣਾ, ਜਿਹੜਾ ਸੰਸਾਰ ਦੇ ਵਿਸ਼ੇ ਵਿਕਾਰਾਂ ਵੱਲੋਂ ਵੈਰਾਗੀ ਹੋ ਜਾਣਾ, ਇਹਨਾਂ ਅੱਖਾਂ ਦੇ ਨਾਲ ਪਰਮੇਸ਼ੁਰ ਨੂੰ ਵੇਖੀਦਾ ਹੈ, ਬਾਹਰਲੀਆਂ ਅੱਖਾਂ ਤੋਂ ਬਗੈਰ ਅੰਤਰੀਵ ਨੇਤਰਾਂ ਨਾਲ ਵਾਹਿਗੁਰੂ ਦੇ ਦਰਸ਼ਨ ਹੁੰਦੇ। ਜਦੋਂ ਦਰਸ਼ਨ ਹੁੰਦੇ ਨੇ ਫਿਰ ਮਨ ਵਿੱਚ ਭਾਵਨਾ ਜਾਗਦੀ ਹੈ, ਪਹਿਲਾਂ ਪੁੱਛਦੇ ਸੀ ਵੀ ਰੱਬ ਕਿੱਥੇ ਹੈ, ਹੁਣ ਕਹਿੰਦੇ ਨੇ ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ ਇੱਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਜਦੋਂ ਅੰਦਰਲੀ ਅੱਖ ਖੁੱਲ੍ਹ ਗਈ ਨਾ ਸਾਧ ਸੰਗਤ, ਜਦੋਂ ਅੰਦਰਲਾ ਨੇਤਰ ਖੁੱਲ੍ਹ ਗਿਆ ਹੈ, ਕਮਾਈ ਕਰਕੇ ਖੁੱਲ੍ਹਣਾ ਹੈ, ਅਤੇ ਜਦੋਂ ਅੰਦਰਲੇ ਨੇਤਰ ਖੁੱਲ੍ਹ ਗਏ, ਜਦੋਂ ਵਿਵੇਕ ਵੈਰਾਗ ਦੀ ਨਿਗਾਹ ਬੁੱਧੀ ਰੂਪੀ ਨੇਤਰਾਂ ਦੇ ਵਿੱਚ ਆ ਗਈ ਸਾਡੇ, ਜਦੋਂ ਸਾਡੀ ਬੁੱਧ ਨੂੰ ਸਮਝ ਆ ਗਈ, ਅੰਦਰ ਦਾ ਗਿਆਨ ਹੋ ਗਿਆ ਵੀ ਜੋ ਬ੍ਰਹਿਮੰਡੇ, ਫਿਰ ਕੀ ਦੇਖਦਾ ਹੈ, ਸੋਈ ਪਿੰਡੇ ਜੋ ਖੋਜੈ ਸੋ ਪਾਵੈ, ਪੀਪਾ ਪਰਣਵੈ ਪਰਮ ਤਪਤ ਹੈ ਸਤਿਗੁਰ ਹੋਏ ਲਖਾਵੈ। ਫਿਰ ਦੇਖਦਾ ਵੀ ਜੋ ਬ੍ਰਹਿਮੰਡ ਵਿੱਚ ਵੱਸ ਰਿਹਾ ਹੈ ਨਾ, ਉਹੀ ਤਾਂ ਮੇਰੇ ਸਰੀਰ ਦੇ ਅੰਦਰ ਵੱਸ ਰਿਹਾ ਹੈ। ਇੱਦਾਂ ਕਹਿੰਦੇ ਨੇ ਵੀ ਪ੍ਰਤੱਖ ਅੱਖਾਂ ਤੋਂ ਬਾਝੋਂ ਬਗੈਰ ਵਾਹਿਗੁਰੂ ਨੂੰ ਅੰਤਰੀਵ ਨੇਤਰਾਂ ਦੇ ਨਾਲ ਵੇਖਣਾ ਕਰੀਦਾ ਹੈ, ਉਹ ਸੁਰਤ ਰੂਪੀ ਨੇਤਰਾਂ ਦੇ ਨਾਲ ਵੇਖਣਾ ਕਰੀਦਾ, ਵਿਵੇਕ ਵੈਰਾਗ ਰੂਪੀ ਨੇਤਰਾਂ ਦੇ ਨਾਲ ਉਸ ਮਾਲਕ ਦੇ ਦਰਸ਼ਨ ਹੁੰਦੇ ਹਨ। ਫਿਰ ਪਤਾ ਲੱਗ ਜਾਂਦਾ ਏ ਸਗਲ ਬਨਸਪਤ ਮਾਹੇ ਬਸੰਤਰ ਸਗਲ ਦੂਧ ਮੈਂ ਘੀਆ,
ਊ ਜਨੀ ਚ ਮੈਂ ਜੋਤ ਸਮਾਣੀ ਘਟ ਘਟ ਮਾਧੋ ਜੀ ਆ। ਰੱਬ ਦੀ ਜੋਤ ਸਭ ਸਮਾ ਰਹੀ ਹੈ। ਇਹ ਪ੍ਰਤੱਖ ਅਸਥੂਲ ਨੇਤਰਾਂ ਤੋਂ ਬਾਝੋਂ ਬਗੈਰ ਅੰਦਰ ਦੇ ਨੇਤਰ ਦੇ ਨਾਲ ਕਹਿੰਦੇ ਵੀ ਵਾਹਿਗੁਰੂ ਨੂੰ ਵੇਖ ਲਈਦਾ, ਮਾਲਕ ਦੇ ਦਰਸ਼ਨ ਹੁੰਦੇ ਹਨ। ਤੇ ਆ ਜਿਹੜੇ ਪ੍ਰਤੱਖ ਦੇਖਦੇ ਕੰਨ ਨੇ ਨਾ, ਇਹਨਾਂ ਪ੍ਰਤੱਖ ਕੰਨਾਂ ਤੋਂ ਬਗੈਰ ਕਹਿੰਦੇ ਵੀ ਐਨ ਨਿਸ਼ਚੇ ਰੂਪੀ ਜਿਹੜੇ ਕੰਨ ਨੇ, ਨਿਸ਼ਚਾ ਰੱਖਣਾ ਨਿਸ਼ਚੇ ਰੂਪੀ ਕੰਨਾਂ ਦੇ ਨਾਲ ਫਿਰ ਪਰਮੇਸ਼ੁਰ ਦੇ ਜਸ ਨੂੰ ਸੁਣੀਦਾ ਹੈ, ਨਿਸ਼ਚੇ ਰੂਪੀ ਕੰਨਾਂ ਦੇ ਨਾਲ। ਹੁਣ ਇੱਕ ਤਾਂ ਹੈ ਵੀ ਜਦੋਂ ਕੋਈ ਬੋਲਦਾ ਹੈ, ਇੱਕ ਜਣਾ ਬੋਲ ਰਿਹਾ ਦੂਸਰੇ ਕੰਨਾਂ ਨਾਲ ਸੁਣ ਰਹੇ ਨੇ, ਪਰ ਇੱਕ ਸੁਣਨ ਦੀ ਅਵਸਥਾ ਉਹ ਹੈ ਵੀ ਜਿੱਥੇ ਬੋਲ ਕੋਈ ਵੀ ਨਹੀਂ ਰਿਹਾ ਪਰ ਫਿਰ ਵੀ ਸੁਣ ਰਿਹਾ ਹੈ, ਗੁਰਮੁਖ ਬੈਠੇ ਹੈ, ਉਹ ਜ਼ੁਬਾਨ ਨਹੀਂ ਹਿੱਲ ਰਹੀ, ਕੋਈ ਆਵਾਜ਼ ਨਹੀਂ ਹੈ, ਪਰ ਕੰਨਾਂ ਦੇ ਨਾਲ ਕੀ ਸੁਣ ਰਹੇ ਨੇ, ਕੰਨਾਂ ਦੇ ਨਾਲ ਆਵਾਜ਼ ਆ ਰਹੀ ਹੈ, ਵਾਹਿਗੁਰੂ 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 ਵਾਹਿਗੁਰੂ। ਇਹ ਹੈ ਕੰਨਾਂ ਤੋਂ ਬਗੈਰ ਸੁਣਨਾ, ਪ੍ਰਤੱਖ ਕੰਨਾਂ ਤੋਂ ਬਗੈਰ ਨਿਸ਼ਚੇ ਰੂਪੀ ਕੰਨਾਂ ਦੇ ਨਾਲ ਵਾਹਿਗੁਰੂ ਦੇ ਜਸ ਨੂੰ ਸੁਣੀਦਾ ਹੈ। ਸੁਣਨਾ ਕਰੋ ਭਾਈ, ਪੈਰਾਂ ਬਾਜਾਂ ਚੱਲਣਾ, ਪੈਰਾਂ ਬਾਝੋਂ ਚੱਲਣਾ। ਕਹਿੰਦੇ ਪ੍ਰਤੱਖ ਜਿਹੜੇ ਸਥੂਲ ਪੈਰ ਹਨ, ਇਹਨਾਂ ਦੇ ਬਾਝੋਂ ਬਗੈਰ ਹੀ, ਇਹਨਾਂ ਪੈਰਾਂ ਤੋਂ ਬਗੈਰ ਹੀ ਜਿਹੜੇ ਧਿਆਨ ਰੂਪੀ ਚਰਨ ਹਨ, ਧਿਆਨ ਰੂਪੀ ਚਰਨਾਂ ਦੇ ਨਾਲ ਪਰਮੇਸ਼ੁਰ ਦੀ ਪ੍ਰਾਪਤੀ ਦੇ ਰਸਤੇ ਚੱਲਣਾ ਕਰੀਦਾ ਹੈ। ਧਿਆਨ ਰੂਪੀ ਚਰਨ, ਜੋ ਧਿਆਨ ਲਾਉਣਾ, ਇੱਕ ਤਾਂ ਪੈਰਾਂ ਦੇ ਨਾਲ ਚੱਲ ਕੇ ਜਾ ਰਹੇ ਹਾਂ, ਇਹ ਤੋਂ ਬਗੈਰ ਕਹਿੰਦੇ ਚੱਲਣਾ ਕਰੋ। ਉਹ ਕਾਹਦੇ ਨਾਲ? ਧਿਆਨ ਨਾਲ। ਧਿਆਨ ਖੜੋ ਆਪਣਾ, ਜਿੰਨਾ ਚਿਰ ਧਿਆਨ ਇਕਾਗਰ ਨਹੀਂ ਹੈ, ਭਾਵੇਂ ਬੋਲ ਕੇ ਬਾਣੀ ਪੜ੍ਹ ਰਹੇ ਹਾਂ ਸਮਝ ਨਹੀਂ ਆ ਰਹੀ ਵੀ ਕੀ ਕਿਹਾ ਜਾ ਰਿਹਾ ਹੈ, ਪਰ ਜਦੋਂ ਧਿਆਨ ਇਕਾਗਰ ਹੋ ਗਿਆ ਫਿਰ ਸਾਧ ਸੰਗਤ ਸਾਰੀ ਸਮਝ ਪੈਂਦੀ ਹੈ। ਜਿਸ ਕਰਕੇ ਮਹਾਰਾਜ ਕਹਿੰਦੇ ਪ੍ਰਤੱਖ ਜਿਹੜੇ ਪੈਰ ਹਨ, ਸਥੂਲ ਪੈਰ, ਇਹਨਾਂ ਦੇ ਬਾਝੋਂ ਬਗੈਰ ਹੀ ਆਪਣੇ ਧਿਆਨ ਰੂਪੀ ਚਰਣਾਂ ਦੇ ਨਾਲ ਵਾਹਿਗੁਰੂ ਦੇ ਦਰਸ਼ਨ ਕਰਨ ਲਈ ਉਹਦੀ ਪ੍ਰਾਪਤੀ ਦੇ ਰਸਤੇ ਤੇ ਚੱਲਣਾ ਕਰੋ। ਵੈਣ ਹੱਥਾਂ ਕਰਨਾ, ਤੇ ਪ੍ਰਤੱਖ ਸਥੂਲ ਹੱਥਾਂ ਤੋਂ ਬਗੈਰ ਹੀ ਕਹਿੰਦੇ ਪ੍ਰਤੱਖ ਜਿਹੜੇ ਸਥੂਲ ਹੱਥ ਹਨ, ਇਹਨਾਂ ਹੱਥਾਂ ਤੋਂ ਬਗੈਰ ਜਿਹੜੀ ਮਾਨਸੀ ਪੂਜਾ ਹੈ, ਜਿਹੜੀ ਅੰਦਰੋਂ ਪ੍ਰੇਮ ਲਾਉਣਾ ਹੈ, ਇਹਨਾਂ ਪ੍ਰਤੱਖ ਹੱਥਾਂ ਤੋਂ ਬਗੈਰ ਕਹਿੰਦੇ ਵੀ ਪ੍ਰੀਤ ਰੂਪੀ ਜਿਹੜੇ ਹੱਥ ਹਨ ਜਾਂ ਪ੍ਰੇਮ ਰੂਪੀ ਜਿਹੜੇ ਵਾਹਿਗੁਰੂ ਦੇ ਹੱਥ ਹਨ, ਇਹਨਾਂ ਪ੍ਰੇਮ ਰੂਪੀ ਹੱਥਾਂ ਦੇ ਨਾਲ ਹੀ ਮਾਲਕ ਦੀ ਸੇਵਾ ਕਰਨੀ ਕਰੋ। ਜਿਵੇਂ ਸਾਧ ਸੰਗਤ ਜੀ ਭਾਈ ਗੋਂਦਾ ਉਹ ਕਾਬਲ 'ਚ ਬੈਠਾ, ਗੁਰੂ ਹਰ ਰਾਏ ਸਾਹਿਬ ਉਹ ਕੀਰਤਪੁਰ ਸਾਹਿਬ ਬੈਠੇ ਹੈ, ਪਰ ਉਹਨੇ ਉੱਥੋਂ ਪ੍ਰੀਤ ਰੂਪੀ ਹੱਥਾਂ ਦੇ ਨਾਲ ਹੀ ਮਹਾਰਾਜ ਸਾਹਿਬ ਦੇ ਚਰਨ ਫੜ ਲਏ ਨੇ, ਉੱਥੋਂ ਹੀ ਪੂਜਾ ਕਰੀ ਜਾ ਰਿਹਾ ਹੈ। ਹੁਣ ਉਹ ਸਰੀਰ ਕਰਕੇ ਤਾਂ ਨਹੀਂ ਫੜੇ ਵੀ ਕਿੱਥੇ ਕਾਬਲ ਅਤੇ ਕਿੱਥੇ ਕੀਰਤਪੁਰ ਸਾਹਿਬ, ਪਰ ਉਹਨੇ ਮਹਾਰਾਜ ਦੇ ਪ੍ਰੇਮ ਵਿੱਚ ਪ੍ਰੀਤ ਵਿੱਚ ਭਿੱਜ ਕਰਕੇ ਅਤੇ ਪਰਮੇਸ਼ੁਰ ਅਕਾਲ ਪੁਰਖ ਵਾਹਿਗੁਰੂ ਦਾ ਰੂਪ ਗੁਰੂ ਹਰ ਰਾਏ ਸਾਹਿਬ ਸੱਚੇ ਪਾਤਸ਼ਾਹ ਉਹ ਸਾਹਿਬਾਂ ਦੇ ਕਹਿੰਦੇ ਵੀ ਆਪਣੇ ਪ੍ਰੇਮ ਰੂਪੀ ਹੱਥਾਂ ਦੇ ਨਾਲ ਹੀ ਚਰਨ ਫੜ ਲਏ, ਇੱਦਾਂ ਬਿਨਾਂ ਹੱਥਾਂ ਤੋਂ ਕਹਿੰਦੇ ਵੀ ਮਾਨਸੀ ਪੂਜਾ ਸੇਵਾ ਕਰੇ। ਪ੍ਰਤੱਖ ਜ਼ਬਾਨ ਤੋਂ ਬਗੈਰ ਹੀ ਬੋਲਣਾ ਕਰੋ। ਉਹ ਕਿਹੜੀ ਰਸਨਾ ਨਾਲ? ਕਹਿੰਦੇ ਜੋ ਪ੍ਰੀਤ ਰੂਪੀ ਰਸਨਾ ਹੈ, ਪ੍ਰੀਤ ਰੂਪੀ ਰਸਨਾ ਦੇ ਨਾਲ ਪਰਮੇਸ਼ੁਰ ਦੇ ਜਸ ਨੂੰ ਸਦਾ ਹੀ ਬੋਲਣਾ ਚਾਹੀਦਾ ਹੈ। ਇਉਂ ਜੀਵਤ ਮਰਨਾ, ਕਹਿੰਦੇ ਵੀ ਇਉਂ ਜਾਣ ਕਰਕੇ ਵੀ ਆਹ ਜੋ ਅੰਤਰੀ ਭਾਵ ਨਾਲ ਵਾਹਿਗੁਰੂ ਦੀ ਸੇਵਾ ਦਰਸ਼ਨ ਹੁੰਦੇ ਨੇ,
ਅਤੇ ਜਿਹੜਾ ਜੀਵਤ ਭਾਵ ਚੱਕੀ ਫਿਰਦੇ ਹਾਂ ਨਾ ਵੀ ਮੈਂ ਕਰਦੇ ਹਾਂ, ਇਹ ਜੀਵਤ ਭਾਵ ਵੱਲੋਂ ਕਹਿੰਦੇ ਮਰ ਕੇ ਰਹਿਣਾ ਕਰੇ, ਕਦੀ ਹਉਮੈ ਹੰਕਾਰ ਨਾ ਕਰੇ। ਨਾਨਕ ਹੁਕਮ ਪਛਾਣ ਕੇ, ਗੁਰੂ ਅੰਗਦ ਦੇਵ ਮਹਾਰਾਜ ਜੀ ਕਹਿੰਦੇ ਵੀ ਇਸ ਤਰ੍ਹਾਂ ਕਰਦਿਆਂ ਹੋਇਆਂ ਵਾਹਿਗੁਰੂ ਦੇ ਹੁਕਮ ਨੂੰ ਪਛਾਣੇ, ਉਹਦੀ ਰਜ਼ਾ ਵਿੱਚ ਰਾਜੀ ਰਹੇ। ਖਸਮੈ ਮਿਲਣਾ, ਤਾਂ ਕਹਿੰਦੇ ਖਸਮ ਪਰਮੇਸ਼ਰ ਮਾਲਕ ਦੇ ਨਾਲ ਮਿਲਣਾ ਹੁੰਦਾ, ਤਾਂ ਕਿਤੇ ਉਸ ਵਾਹਿਗੁਰੂ ਦੇ ਦਰਸ਼ਨ ਹੁੰਦੇ ਨੇ। ਫਿਰ ਸਿੱਖਾਂ ਸਵਾਲ ਕੀਤਾ, ਮਹਾਰਾਜ ਜਿਸ ਵਾਹਿਗੁਰੂ ਦੇ ਦਰਸ਼ਨਾਂ ਦੀ ਆਪ ਗੱਲ ਕਰ ਰਹੇ ਹੋ, ਉਸ ਪਰਮੇਸ਼ਰ ਦਾ ਸਰੂਪ ਕੈਸਾ ਹੈ? ਹੁਣ ਇਸੇ ਸਲੋਕ ਚੋਂ ਵਾਹਿਗੁਰੂ ਬਾਰੇ ਦੱਸਦੇ ਨੇ ਵੀ ਉਹ ਮਾਲਕ ਕੈਸਾ ਏ। ਮਹਾਰਾਜ ਕਹਿੰਦੇ ਅੱਖੀ ਬਾਝੋਂ, ਜਿਹੜਾ ਮਾਲਕ ਹੈ ਨਾ ਨਿਰਗੁਣ, ਉਹ ਨਿਰਗੁਣ ਕਹਿੰਦੇ ਵੀ ਅੱਖਾਂ ਤੋਂ ਬਗੈਰ ਹੈ, ਪਰ ਫਿਰ ਵੀ ਸਾਡੀਆਂ ਸਾਰਿਆਂ ਦੀਆਂ ਕਰਤੂਤਾਂ ਨੂੰ ਵੇਖ ਰਿਹਾ ਹੈ, ਜੋ ਵੀ ਅਸੀਂ ਲੋਕੇ ਵੀ ਕਰਦੇ ਹਾਂ। ਮਾਲਕ ਨਿਰਗੁਣ ਜੋ ਹੈ ਉਹ ਨਿਰਗੁਣ ਕੰਨਾਂ ਤੋਂ ਬਗੈਰ ਹੈ, ਉਹ ਨਿਰਗੁਣ ਦੇ ਕੰਨ ਨਹੀਂ ਹਨ, ਕਿਉਂਕਿ ਉਹਦਾ ਸਰੂਪ ਸਰੀਰ ਹੀ ਨਹੀਂ ਕੋਈ, ਅਤੇ ਨਿਰਗੁਣ ਦੇ ਕੰਨ ਨਹੀਂ ਨੇ, ਪਰ ਬਿਨਾਂ ਕੰਨਾਂ ਤੋਂ ਕਹਿੰਦੇ ਵੀ ਉਹ ਸਾਰਿਆਂ ਦੀਆਂ ਚੰਗੀਆਂ ਮੰਦੀਆਂ ਜਿਹੜੀਆਂ ਗੱਲਾਂ ਹਨ ਉਹ ਸੁਣਦਾ ਹੈ, ਸਾਰਿਆਂ ਦੇ ਦੁੱਖ ਤਕਲੀਫਾਂ ਨੂੰ ਸੁਣਦਾ ਹੈ। ਨਿਰਗੁਣ ਪੈਰਾਂ ਤੋਂ ਬਗੈਰ ਹੈ, ਉਹਦੇ ਪੈਰ ਨਹੀਂ ਹਨ, ਪੈਰਾਂ ਦੇ ਚੱਲਣ ਤੋਂ ਬਗੈਰ ਹੈ, ਪਰ ਫਿਰ ਵੀ ਕਹਿੰਦੇ ਵੀ ਉਹ ਸਾਰੇ ਸੰਸਾਰ ਦੇ ਕਾਰ ਵਿਹਾਰ ਨੂੰ ਚਲਾਉਣ ਰੂਪੀ ਚੱਲਣਾ ਕਰ ਰਿਹਾ, ਜਗਤ ਦੀ ਮਰਿਆਦਾ ਚਲਾਉਣ ਰੂਪੀ ਚੱਲ ਰਿਹਾ ਹੈ। ਨਿਰਗੁਣ ਹੱਥਾਂ ਤੋਂ ਬਗੈਰ ਹੈ, ਉਹਦੇ ਹੱਥ ਨਹੀਂ ਹਨ, ਪਰ ਫਿਰ ਵੀ ਵੇਖ ਲਓ ਵੀ ਸਾਰੇ ਜਗਤ ਦੇ ਜਿਹੜੇ ਕਰਤਵ ਕਰਨ ਰੂਪੀ ਜਗਤ ਦੀ ਰਚਨਾ ਰੂਪੀ ਕਾਰਜ ਨੂੰ ਕਰਨਾ ਕਰ ਰਿਹਾ ਏ। ਜੀਬੈ ਬਾਝੋਂ, ਜੋ ਨਿਰਗੁਣ ਹੈ ਉਹ ਜ਼ਬਾਨ ਤੋਂ ਬਗੈਰ ਹੈ, ਪਰ ਫਿਰ ਵੀ ਸਾਰਿਆਂ ਦੇ ਅੰਦਰੋਂ ਆਵਾਜ਼ ਰੂਪ ਹੋ ਕੇ ਉਹੀ ਬੋਲਣਾ ਕਰ ਰਿਹਾ ਏ। ਕਹਿੰਦੇ ਵੀ ਇਸ ਤਰ੍ਹਾਂ ਉਸ ਪਰਮੇਸ਼ਰ ਨੂੰ ਜਾਣ ਕਰਕੇ, ਉਹਦੀ ਮਹਾਨਤਾ ਨੂੰ ਜਾਣ ਕੇ, ਉਹਦੀ ਪ੍ਰਾਪਤੀ ਦੇ ਲਈ ਜਿਉਂਦਿਆਂ ਹੀ ਮਰ ਜਾਵੇ, ਜੀਵਤ ਭਾਵ ਤੋਂ ਮਰ ਜਾਵੇ। ਗੁਰੂ ਨਾਨਕ ਦੇਵ ਮਹਾਰਾਜ ਦੂਜੇ ਸਰੂਪ ਕਹਿੰਦੇ ਵੀ ਮਾਲਕ ਪਰਮੇਸ਼ਰ ਜਿਹੜਾ ਨਿਰਗੁਣ ਹੈ ਉਹ ਉਹਦਾ ਹੁਕਮ ਮੰਨੇ, ਵੀ ਨਾਮ ਜਪਣਾ ਹੀ ਇਹ ਹੁਕਮ ਹੈ ਸੰਸਾਰ ਵਿੱਚ ਜੀਵਾਂ ਨੂੰ, ਉਹ ਹੁਕਮ ਨੂੰ ਪਛਾਣ ਕਰਕੇ ਸਮਝ ਕੇ ਖਸਮੈ ਮਿਲਣਾ, ਤਦੋਂ ਹੀ ਕਹਿੰਦੇ ਵੀ ਖਸਮ ਮਾਲਕ ਪਰਮੇਸ਼ਰ ਨੂੰ ਮਿਲੀਦਾ ਹੈ, ਤਦੋਂ ਹੀ ਉਹ ਵਾਹਿਗੁਰੂ ਮਿਲਦਾ ਹੈ। ਸੋ ਇਸੇ ਪ੍ਰਕਾਰ ਫਿਰ ਸਿੱਖਾਂ ਨੇ ਕਿਹਾ, ਮਹਾਰਾਜ ਤੁਸੀਂ ਕਹਿੰਦੇ ਹੋ ਵੀ ਉਹਦੇ ਹੱਥ ਨਹੀਂ ਹੈ, ਪਰ ਕਰਦਾ ਸਭ ਕੁਝ ਹੈ, ਉਹ ਮਾਲਕ ਜਿਹੜਾ ਹੈ ਉਹਦੀਆਂ ਅੱਖਾਂ ਨਹੀਂ ਹੈ ਪਰ ਵੇਖਦਾ ਸਭ ਕੁਝ ਹੈ, ਅਤੇ ਆਪ ਦੱਸਣਾ ਕਰੋ ਵੀ ਇਹ ਕਿਵੇਂ ਸੰਭਵ ਹੋ ਸਕਦਾ ਏ। ਮਹਾਰਾਜ ਸਾਹਿਬ ਜੀ ਕਹਿੰਦੇ ਪਰਮੇਸ਼ਰ ਜਦੋਂ ਨਿਰਗੁਣ ਸਰੂਪ ਦੇ ਵਿੱਚ ਅੱਖਾਂ ਤੋਂ ਬਗੈਰ ਹੈ, ਪਰ ਸਰਗੁਣ ਸਰੂਪ ਦੇ ਵਿੱਚ ਤਾਂ ਉਹ ਸਭ ਕੁਝ ਵੇਖਣਾ ਵੇਖਦਾ ਹੀ ਹੈ ਨਾ, ਜਦੋਂ ਅਵਤਾਰ ਧਾਰਦਾ ਹੈ ਉਦੋਂ ਤੋਂ ਸਾਰਿਆਂ ਵੱਲ ਮਿਹਰ ਦੀ ਨਿਗਾਹ ਦੇ ਨਾਲ ਵੇਖਦਾ ਹੈ, ਹਰ ਇੱਕ ਸ਼ਰਨ ਆਏ ਵੱਲ ਵੇਖਦਾ ਹੈ, ਜਿਵੇਂ ਗੁਰੂ ਨਾਨਕ ਰੂਪ ਸਰਗੁਣ ਰੂਪ ਧਾਰਿਆ ਪਰਮੇਸ਼ਰ ਨੇ, ਅਤੇ ਗੁਰੂ ਨਾਨਕ ਦੇਵ ਮਹਾਰਾਜ ਸ਼ਰਨ ਆਇਆ ਸੰਗਤ ਦੇ ਵਿੱਚ ਆਇਆ ਵੱਲ ਕਹਿੰਦੇ ਵੀ ਵੇਖਦੇ ਹੀ ਸਨ ਨਾ, ਇਵੇਂ ਨਿਰਗੁਣ ਜਿਹੜਾ ਹੈ, ਜਿਵੇਂ ਇਸੇ ਸ਼ਬਦ ਦੇ ਸਮਝਣ ਦੇ ਵਾਸਤੇ ਵੀ ਜੋ ਸਹਿਸ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਦਾ ਹੀ ਬਚਨ ਹੈ, ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ ਤਾਰਕਾ ਮੰਡਲ ਜਨਕ ਮੋਤੀ ਵਾਲਾ ਜਿਹੜਾ ਸ਼ਬਦ ਹੈ ਵੀ ਇਹ ਸੱਚੇ ਪਾਤਸ਼ਾਹ ਸਹਿਸ ਤਵ ਨੈਣ ਨਨ ਨੈਣ ਹੈ ਤੋਹੇ ਕੋ, ਵੀ ਹਜ਼ਾਰਾਂ ਹੀ ਨੇਤਰ ਹਨ ਤੇਰੇ ਜਦੋਂ ਸਰਗੁਣ ਸਰੂਪ ਵਿੱਚ ਹੁੰਦਾ ਹੈ, ਅਤੇ ਜਦੋਂ ਸਰਗੁਣ ਸਰੂਪ ਤੋਂ ਰਹਿਤ ਹੁੰਦਾ ਹੈ ਤੇਰਾ ਨੇਤਰ ਕੋਈ ਵੀ ਨਹੀਂ ਹੈ। ਇਸੇ ਭਾਵ ਨਾਲ ਸਾਰੇ ਹੀ ਅੰਗ ਲਏ ਨੇ, ਅੱਖਾਂ ਵੀ ਲਈਆਂ ਹਨ, ਨੱਕ ਵੀ ਲਿਆ ਹੈ। ਸੋ ਮਹਾਰਾਜ ਕਹਿੰਦੇ ਵੀ ਅੱਖੀ ਬਾਝੋਂ ਵੇਖਣਾ, ਪਰਮੇਸ਼ੁਰ ਨਿਰਗੁਣ ਰੂਪ ਦੇ ਵਿੱਚ ਤਾਂ ਉਹ ਅੱਖਾਂ ਤੋਂ ਬਗੈਰ ਹੈ, ਪਰ ਜਦੋਂ ਸਰਗੁਣ ਸਰੂਪ 'ਚ ਅਵਤਾਰ ਲੈ ਕੇ ਆਉਂਦਾ ਏ ਤਾਂ ਸਾਰਿਆਂ ਨੂੰ ਵੇਖਣਾ ਕਰਦਾ ਹੈ। ਅਤੇ ਨਿਰਗੁਣ ਸਰੂਪ ਦੇ ਵਿੱਚ ਪਰਮੇਸ਼ੁਰ ਜੋ ਹੈ ਉਹ ਕੰਨਾਂ ਤੋਂ ਬਗੈਰ ਹੈ, ਪਰ ਸਰਗੁਣ ਸਰੂਪ ਦੇ ਵਿੱਚ ਕੰਨਾਂ ਦੇ ਨਾਲ ਸ਼ਰਨ ਆਇਆਂ ਦੀਆਂ ਫਰਿਆਦਾਂ ਸੁਣਦਾ ਹੈ, ਜਿਵੇਂ ਭਗਤ ਪ੍ਰਹਿਲਾਦ ਨੇ ਫਰਿਆਦ ਕੀਤੀ ਸਰਗੁਣ ਰੂਪ ਧਾਰ ਕੇ
मालक ने उस वेले नमित अवतार धार के भगत प्रहलाद की रक्षा की। इस तरह जदों अवतार रूप सरगुण रूप दे विच आउंदा है उदों तां कन्नां दे नाल संतां भगतां गरीब निमाणियां नितानियां दीआं फरियादां नूं सुणदा है। जिवें गुरु तेग बहादुर साहिब कोल पंडितां ने आ के फरियाद की साडा धर्म खत्म हो चलिया महाराज रखिया करो, इवें निर्गुण सरूप दे विच तां उह कन्नां तों बगैर है पर सरगुण सरूप दे विच कन्न हन उहनां दे नाल फरियादां सुणदा ऐ। निर्गुण रूप दे विच तां पैरां बाझों पैरां तों बगैर है परमेश्वर पर सरगुण रूप दे विच जदों अवतार लै के आउंदा ऐ तां फिर चरण हन ते उहनां चरणां दे नाल चलणा करदा। जिवें गुरु नानक देव साहिब किन्नियां उदासियां कीतियां उत्तर दक्षण पूर्व पश्चिम ਕਿੱਥੋਂ ਤੀਕਰ ਮਹਾਰਾਜ ਗਏ ਜਗਤ ਦੀ ਕਲਿਆਣ ਵਾਸਤੇ। ਇਵੇਂ ਸਰਗੁਣ ਸਰੂਪ ਦੇ ਵਿੱਚ ਜਗਤ ਦੇ ਭਲੇ ਵਾਸਤੇ ਚੱਲਣਾ ਕਰਦਾ ਹੈ, ਚੱਲ ਕੇ ਕਈ ਥਾਵਾਂ ਤੇ ਪਹੁੰਚਦਾ ਹੈ ਤੇ ਨਿਰਗੁਣ ਰੂਪ ਜਿਹੜਾ ਹੈ ਉਹ ਬਿਨਾਂ ਹੱਥਾਂ ਤੋਂ ਹੈ ਪਰ ਸਰਗੁਣ ਰੂਪ ਦੇ ਵਿੱਚ ਮਹਾਰਾਜ ਸਾਹਿਬ ਜੀ ਇਹਨਾਂ ਹੱਥਾਂ ਦੇ ਨਾਲ ਜਗਤ ਦੀ ਕਲਿਆਣ ਕਰਦੇ ਨੇ। ਮਹਾਰਾਜ ਸਾਹਿਬ ਜੀ ਇਹਨਾਂ ਹੱਥਾਂ ਦੇ ਨਾਲ ਜਿਵੇਂ ਆਪ ਸੇਵਾ ਕੀਤੀ ਗੁਰੂ ਅੰਗਦ ਦੇਵ ਸਾਹਿਬ ਨੇ ਗੁਰੂ ਨਾਨਕ ਦੇਵ ਸਾਹਿਬ ਦੀ ਅਤੇ ਫਿਰ ਆਪ ਨਿਹਾਲ ਹੋ ਗਏ, ਅੱਗੇ ਗੁਰੂ ਅਮਰਦਾਸ ਸਾਹਿਬ ਨੇ ਕੀਤੀ ਫਿਰ ਮਹਾਰਾਜ ਨਿਹਾਲ ਹੋ ਗਏ ਵੀ ਨਿਰਗੁਣ ਰੂਪ ਦੇ ਵਿੱਚ ਤਾਂ ਵਾਹਿਗੁਰੂ ਹੱਥਾਂ ਤੋਂ ਬਗੈਰ ਹੈ ਪਰ ਸਰਗੁਣ ਰੂਪ ਦੇ ਵਿੱਚ ਇਹਨਾਂ ਹੱਥਾਂ ਦੇ ਨਾਲ ਕਈਆਂ ਡੁੱਬਦਿਆਂ ਦੀ ਬਾਂਹ ਫੜ ਕੇ ਉਹਨਾਂ ਨੂੰ ਪਾਰ ਕਰ ਦਿੰਦਾ ਏ। ਨਿਰਗੁਣ ਰੂਪ ਦੇ ਵਿੱਚ ਤਾਂ ਜੋ ਪਰਮੇਸ਼ਰ ਹੈ ਉਹ ਜ਼ਬਾਨ ਤੋਂ ਬਾਝੋਂ ਬਗੈਰ ਹੈ ਪਰ ਜਦੋਂ ਸਰਗੁਣ ਰੂਪ ਧਾਰ ਕੇ ਆਇਆ ਗੁਰੂ ਨਾਨਕ ਦੇਵ ਸਾਹਿਬ ਫਿਰ ਬੋਲਣਾ ਕਰਦਾ, ਫਿਰ ਮਹਾਰਾਜ ਉਪਦੇਸ਼ ਵੀ ਦਿੰਦੇ ਰਹੇ, ਸਤਿਗੁਰੂ ਸਾਹਿਬ ਜੀ ਬਾਣੀ ਵੀ ਪ੍ਰੇਮ ਦੀ ਉਚਾਰਦੇ ਰਹੇ, ਗੁਰੂ ਦੇ ਸ਼ਬਦ ਆਪਾਂ ਪੜ੍ਹ ਵੀ ਰਹੇ ਹਾਂ। ਨਿਰਗੁਣ ਸਰੂਪ ਦੇ ਵਿੱਚ ਉਹ ਬੋਲਣ ਤੋਂ ਰਹਿਤ ਹੈ, ਸਰਗੁਣ ਸਰੂਪ ਦੇ ਵਿੱਚ ਉਹ ਸਾਰਾ ਕੁਝ ਬੋਲ ਕੇ ਦੱਸਦਾ ਹੈ। ਇਸ ਤਰ੍ਹਾਂ ਕਹਿੰਦੇ ਵੀ ਉਹ ਪਰਮਾਤਮਾ ਦੇ ਗੁਣ ਜਾਣੇ ਵੀ ਨਿਰਗੁਣ ਆਪ ਸਰਗੁਣ ਪੀ ਉਹੀ ਕਲਾ ਧਾਰ ਜਿਨ ਸਗਲੀ ਮੋਹੀ ਵੀ ਨਿਰਗੁਣ ਸਰਗੁਣ ਇੱਕੋ ਹੀ ਹੈ। ਇਹ ਗੱਲ ਸਮਝ ਕੇ ਤਾਂ ਜੀਵਤ ਭਾਵ ਵੱਲੋਂ ਕਹਿੰਦੇ ਵੀ ਮਰਨਾ ਕਰੇ ਪਾਪ ਕੇ ਜਿਉਂਦਿਆਂ ਹੀ ਮੰਦੇ ਕਰਮ ਕਰਨ ਦਾ ਤਿਆਗ ਕਰ ਦੇਵੇ। ਨਾਨਕ ਹੁਕਮ ਪਛਾਣਕ ਧੰਨ ਗੁਰੂ ਅੰਗਦ ਦੇਵ ਮਹਾਰਾਜ ਕਹਿੰਦੇ ਇੱਦਾਂ ਫਿਰ ਉਹ ਨਿਰਗੁਣ ਸਰਗੁਣ ਇੱਕੋ ਰੂਪ ਜਾਣ ਕੇ ਉਹਦੇ ਹੁਕਮ ਨੂੰ ਪਛਾਣੇ ਉਹਦੇ ਹੁਕਮ ਨੂੰ ਸਮਝ ਕੇ ਉਹਦੀ ਆਗਿਆ ਵਿੱਚ ਚੱਲੇ ਤਦੋਂ ਹੀ ਕਹਿੰਦੇ ਖਸਮ ਮਾਲਕ ਪਰਮੇਸ਼ਰ ਵਾਹਿਗੁਰੂ ਨਾਲ ਮੇਲ ਮਿਲਾਪ ਹੁੰਦਾ ਹੈ। ਅਰਥ ਹੋਰ ਵੀ ਅਨੇਕਾਂ ਹੀ ਹਨ, ਇੱਕ ਅਰਥ ਹੋਰ ਆਪਾਂ ਵਿਚਾਰ ਲੈਂਦੇ, ਛੇ ਵਿਚਾਰੇ ਨੇ। ਸੋ ਸਤਿਗੁਰੂ ਮਹਾਰਾਜ ਜੀ ਉਹ ਅੱਖਾਂ ਕਿਹੜੀਆਂ ਹਨ ਜਿਨ੍ਹਾਂ ਦੇ ਨਾਲ ਵੇਖੀਦਾ ਹੈ? ਮਹਾਰਾਜ ਕਹਿੰਦੇ ਪ੍ਰਤੱਖ ਅੱਖਾਂ ਤੋਂ ਬਗੈਰ ਅਨੁਭਵ ਅੱਖਾਂ, ਅਨੁਭਵ ਪ੍ਰਕਾਸ਼ ਜਿਹੜਾ ਅਨੁਭਵ ਹੋਣਾ ਹੈ ਨਾ ਇਹ ਕਮਾਈ ਦੇ ਨਾਲ ਹੁੰਦਾ ਹੈ, ਇਹ ਅਨੁਭਵੀ ਅਰਥ ਨੇ। ਕਹਿੰਦੇ ਵੀ ਅੱਖਾਂ ਤੋਂ ਬਗੈਰ ਅਨੁਭਵੀ ਨੇਤਰਾਂ ਦੇ ਨਾਲ ਪਰਮੇਸ਼ਰ ਨੂੰ ਵੇਖੀਦਾ ਹੈ, ਉਹਦੀ ਜੋਤ ਦੇ ਦਰਸ਼ਨ ਹੋ ਜਾਂਦੇ ਹਨ। ਭਗਤ ਨਾਮਦੇਵ ਨੂੰ ਅਨੁਭਵ ਨੇਤਰ ਪ੍ਰਾਪਤ ਹੋਏ ਸੀ, ਅਨੁਭਵੀ ਨੇਤਰਾਂ ਦੇ ਨਾਲ ਰੱਬ ਨੂੰ ਵੇਖਿਆ। ਕਿਵੇਂ ਵੇਖਿਆ? ਜੇ ਕੁੱਤਾ ਉਹਨਾਂ ਦੀ ਚੰਗੇਰ 'ਚੋਂ ਰੋਟੀਆਂ ਲੈ ਕੇ ਭੱਜਾ ਦਿਓ, ਮਗਰ ਮਗਰ ਦੌੜਦੇ ਜਾਂਦੇ ਕਹਿੰਦੇ ਰੱਬ ਜੀ ਚੋਪੜ ਤਾਂ ਲੈਣ ਦਿਓ, ਸੁੱਕੀਆਂ ਖਾਓਗੇ। ਇਹ ਹੈ ਅਨੁਭਵ ਨੇਤਰਾਂ ਦੇ ਨਾਲ ਵੇਖਣਾ। ਜਦੋਂ ਜੰਗਲ ਦੇ ਵਿੱਚ ਨਾਲਦਿਆਂ ਨੇ ਨਾਮਦੇਵ ਸਾਹਿਬ ਜੀ ਦਾ ਨੁਕਸਾਨ ਪਹੁੰਚਾਉਣ ਦੇ ਲਈ ਕਿਤੇ ਕੰਮ ਜਾਣਾ ਸੀ, ਉਹ ਜੰਗਲ ਦੇ ਰਸਤੇ ਭੇਜਦਾ ਜਿੱਥੇ ਬੜਾ ਵੱਡਾ ਸ਼ੇਰ ਰਹਿੰਦਾ ਸੀ ਅਤੇ ਜੀਵਾਂ ਨੂੰ ਮਾਰ ਕੇ ਖਾ ਜਾਂਦਾ। ਭਗਤ ਨਾਮਦੇਵ ਸਾਹਿਬ ਨੂੰ ਰਾਹੇ ਪਾਇਆ ਅਤੇ ਸ਼ੇਰ ਅੱਗੋਂ ਕਹਿੰਦੇ ਵੀ ਬੜਾ ਭਿਆਨਕ ਰੂਪ ਦੇ ਵਿੱਚ ਟੱਕਰਿਆ, ਤਾਂ ਨਾਮਦੇਵ ਜੀ ਨੇ ਹੱਥ ਜੋੜ ਲਏ, ਕਹਿਣ ਲੱਗੇ ਰੱਬ ਜੀ ਕੀ ਗੱਲ, ਅੱਜ ਆਪਣੇ ਭਗਤ 'ਤੇ ਬੜੇ ਨਾਰਾਜ਼ ਹੋ ਰਹੇ ਹੋ? ਉਹ ਸ਼ੇਰ 'ਚੋਂ ਪਰਮੇਸ਼ਰ ਨੇ ਦਰਸ਼ਨ ਦਿੱਤੇ। ਇਹ ਹੈ ਅਨੁਭਵ ਅੱਖਾਂ, ਪ੍ਰਤੱਖ ਅੱਖਾਂ ਦੇ ਕਹਿੰਦੇ ਬਗੈਰ। ਜੇ ਪ੍ਰਤੱਖ ਅੱਖਾਂ ਦੀ ਗੱਲ ਹੁੰਦੀ ਤਾਂ ਫਿਰ ਤਾਂ ਉਹਨਾਂ ਨੂੰ ਸ਼ੇਰ ਹੀ ਦਿਖਣਾ ਸੀ, ਪਰ ਉਹਨਾਂ ਅੱਖਾਂ ਦੇ ਪਿੱਛੇ ਅਨੁਭਵ ਆ ਗਿਆ ਨਾ। ਜਦੋਂ ਅਨੁਭਵ ਆ ਗਿਆ, ਜਦੋਂ ਅਨੁਭਵ ਦੀ ਜੋਤ ਆ ਗਈ, ਫਿਰ ਉਹਨਾਂ ਨੂੰ ਜੋ ਦਿਖਦਾ ਹੈ ਜੋ ਦਿਸ਼ਾ ਸੋ ਤੇਰਾ ਰੂਪ, ਹੁਣ ਜੋ ਵੀ ਦਿਖਦਾ ਮਹਾਰਾਜ ਤੇਰਾ ਰੂਪ ਹੈ।
ਇਹ ਅੱਖਾਂ ਤੋਂ ਬਗੈਰ ਇਹਨਾਂ ਦੇ ਰਾਹੀਂ ਹੀ ਅਨੁਭਵ ਨੇਤਰਾਂ ਨਾਲ ਵਾਹਿਗੁਰੂ ਨੂੰ ਵੇਖਣਾ ਕਰੀਦਾ ਹੈ। ਅਤੇ ਕਹਿੰਦੇ ਵੀ ਬਿਨਾਂ ਕੰਨਾਂ ਤੋਂ ਅਨੁਭਵ ਰੂਪੀ ਜਿਹੜੇ ਕੰਨ ਹਨ ਉਹ ਰੋਮ ਰੋਮ ਵਿੱਚੋਂ ਵੀ ਉਸ ਵਾਹਿਗੁਰੂ ਦੇ ਜਸ ਨੂੰ ਹੀ ਸੁਣਨਾ ਕਰੀਦਾ ਹੈ। ਉਹ ਪਰਮੇਸ਼ੁਰ ਦੀ ਮਹਿਮਾ ਸੁਣਦੇ ਨੇ। ਜਿਵੇਂ ਕੋਈ ਮਹਾਂਪੁਰਖ ਸਾਨੂੰ ਮਸਤੂ ਆਣੇ ਉਹ ਲਾਗੇ ਵੀ ਉਹਨਾਂ ਦੇ ਪਿੰਡ ਚੱਕੀ ਚੱਲਦੀ ਹੁੰਦੀ ਸੀ ਪੁਰਾਣੇ ਸਮਿਆਂ 'ਚ ਖਰਾਸ ਜੁੜਨੇ ਜਦੋਂ ਉਹਨਾਂ ਨੇ ਅਤੇ ਅੰਮ੍ਰਿਤ ਵੇਲਾ ਹੋਣ ਕਰਕੇ ਖੜਕਾ ਬੜਾ ਹੁੰਦਾ ਸੀ ਟਿਕ ਟਿਕ ਦੀ ਆਵਾਜ਼ ਆਉਣੀ। ਮਹਾਂਪੁਰਖਾਂ ਨੇ ਪੁੱਛਿਆ ਵੀ ਇਹ ਖੜਕਾ ਕਾਹਦਾ ਆ ਰਿਹਾ। ਕਹਿੰਦੇ ਜੀ ਇਹ ਫਲਾਨਾ ਸੋਹ ਨੇ ਚੱਕੀ ਚਲਾਈ। ਕਹਿੰਦੇ ਨਹੀਂ ਇਹ ਖੜਕਾ ਜੋ ਆਵਾਜ਼ ਆ ਰਹੀ ਹੈ ਕਾਹਦੀ ਆ ਰਹੀ ਹੈ। ਇਹ ਕੋਈ ਕਹਿੰਦਾ ਜੀ ਟਿਕ ਟਿਕ ਦੀ ਆ ਰਹੀ ਹੈ, ਕਿਸੇ ਨੇ ਕੋਈ ਆਵਾਜ਼ ਕਹੀ। ਮਹਾਂਪੁਰਖ ਕਹਿੰਦੇ ਸਾਨੂੰ ਤਾਂ ਇਉਂ ਲੱਗ ਰਿਹਾ ਵੀ ਵਾਹਿਗੁਰੂ ਵਾਹਿਗੁਰੂ ਦੀ ਆਵਾਜ਼ ਆ ਰਹੀ ਹੈ, ਵੀ ਵਾਹਿਗੁਰੂ ਦਾ ਸਿਮਰਨ ਹੋ ਰਿਹਾ ਹੈ। ਸੋ ਇਸ ਪ੍ਰਕਾਰ ਦੇ ਨਾਲ ਕਹਿੰਦੇ ਵੀ ਪ੍ਰਤੱਖ ਜਿਹੜੇ ਕੰਨਾਂ ਤੋਂ ਬਗੈਰ ਹੀ ਅਨੁਭਵ ਕੰਨਾਂ ਦੇ ਨਾਲ ਵਾਹਿਗੁਰੂ ਦੇ ਜਸ ਨੂੰ ਸੁਣਨਾ ਕਰੀਦਾ ਹੈ। ਪੈਰਾਂ ਬਾਝੋਂ ਚੱਲਣਾ ਅਤੇ ਕਹਿੰਦੇ ਵੀ ਪ੍ਰਤੱਖ ਪੈਰਾਂ ਤੋਂ ਬਗੈਰ ਜਿਹੜੇ ਅਨੁਭਵ ਰੂਪੀ ਚਰਨ ਹਨ ਇਹਨਾਂ ਦੇ ਨਾਲ ਹੀ ਚਰਨ ਚਲੋ ਮਾਰਗ ਗੋਬਿੰਦ ਗੋਬਿੰਦ ਪਰਮੇਸ਼ਰ ਦੇ ਮਾਰਗ ਤੇ ਚੱਲੀਦਾ ਹੈ। ਅਤੇ ਪ੍ਰਤੱਖ ਕਹਿੰਦੇ ਵੀ ਹੱਥਾਂ ਤੋਂ ਬਗੈਰ ਅਨੁਭਵੀ ਹੱਥਾਂ ਦੇ ਨਾਲ ਹੀ ਪਰਮੇਸ਼ਰ ਦੀ ਪ੍ਰਾਪਤੀ ਵਾਹਿਗੁਰੂ ਦੀ ਸੇਵਾ ਨੂੰ ਕਰਨਾ ਕਰੀਦਾ ਹੈ। ਪ੍ਰਤੱਖ ਜੀਭਾ ਜ਼ਬਾਨ ਤੋਂ ਬਗੈਰ ਹੀ ਕਹਿੰਦੇ ਅਨੁਭਵ ਰੂਪੀ ਰਸਨਾ ਦੇ ਨਾਲ ਹੀ ਬੋਲੀ ਜਾਈਦਾ ਹੈ। ਅਨੁਭਵ ਰਸਨਾ ਨਾਲ ਇੱਥੇ ਬਾਬਾ ਬਿਸ਼ਨ ਸਿੰਘ ਸਾਹਿਬ ਜੀ ਬੈਠੇ ਸਨ ਛੇਵੇਂ ਪਾਤਸ਼ਾਹ ਮਹਾਂਪੁਰਖ ਜਿਹੜੇ ਉਹਨਾਂ ਤੋਂ ਬਾਅਦ ਬਾਬਾ ਜੀ ਹੋਏ ਬਾਬਾ ਕੀਰਤਨ ਸਿੰਘ ਜੀ। ਇੱਧਰ ਉਹ ਕਿਤੇ ਦੂਰ ਲੋਹਗੜ੍ਹ ਵਾਲੇ ਪਾਸੇ ਨੂੰ ਇੱਧਰ ਉਹ ਨਾਮ ਨਗਰ ਦਾ ਵਿਸਰ ਗਿਆ ਵੀ ਇੱਧਰ ਨੂੰ ਕਿਤੇ ਗਏ ਸਨ। ਅਤੇ ਇੱਥੇ ਮਹਾਂਪੁਰਖਾਂ ਨੇ ਕਹਿੰਦੇ ਵੀ ਅਨੁਭਵ ਦੇ ਨਾਲ ਹੀ ਆਵਾਜ਼ ਮਾਰੀ ਅਤੇ ਉੱਥੋਂ ਮਹਾਂਪੁਰਖ ਭੱਜੇ ਆਏ। ਕਹਿੰਦੇ ਵੀ ਬਾਬਾ ਕੀਰਤਨ ਸਿੰਘ ਜੀ ਨੂੰ ਕਹਿੰਦੇ ਵੀ ਤੁਸੀਂ ਚੱਲੇ ਕਿਉਂ? ਕਹਿੰਦੇ ਸਾਨੂੰ ਬਾਬਾ ਬਿਸ਼ਨ ਸਿੰਘ ਜੀ ਆਵਾਜ਼ਾਂ ਮਾਰ ਰਹੇ ਨੇ। ਅਤੇ ਇੱਥੇ ਕਹਿੰਦੇ ਵੀ ਆਏ ਜਦੋਂ ਤਾਂ ਵਾਕਿਆ ਹੀ ਉਹ ਸਾਰੇ ਕਹਿੰਦੇ ਵੀ ਮਹਾਂਪੁਰਖ ਤੁਹਾਨੂੰ ਆਵਾਜ਼ ਮਾਰ ਰਹੇ ਸਨ। ਉਹ ਅੰਦਰ ਦੀ ਤਾਰ ਜੁੜ ਜਾਂਦੀ, ਅਨੁਭਵ ਹੋ ਜਾਂਦਾ ਹੈ ਵੀ ਸਾਨੂੰ ਚੇਤਾ ਕੀਤਾ ਵੀ ਸਾਨੂੰ ਜਾਣਾ ਚਾਹੀਦਾ, ਸਾਨੂੰ ਚੇਤੇ ਕਰ ਰਹੇ ਨੇ। ਅਤੇ ਮਹਾਰਾਜ ਸਾਹਿਬ ਕਹਿੰਦੇ ਫਿਰ ਜ਼ਬਾਨ ਨਾਲ ਬੋਲ ਕੇ ਥੋੜ੍ਹਾ ਕੁਝ ਦੱਸਣ ਦੀ ਲੋੜ ਪੈਂਦੀ ਹੈ। ਜੀਭੈ ਬਾਝੋਂ ਬੋਲਣਾ, ਪ੍ਰਤੱਖ ਜ਼ਬਾਨ ਤੋਂ ਬਗੈਰ ਅਨੁਭਵੀ ਜੀਭਾ ਦੇ ਨਾਲ ਹੀ ਕਹਿੰਦੇ ਫਿਰ ਬੋਲਣਾ ਹੁੰਦਾ ਹੈ, ਅਨੁਭਵੀ ਰਸਨਾ ਦੇ ਨਾਲ। ਲੋਕ ਕਹਿੰਦੇ ਵੀ ਇਹ ਤਾਂ ਕੁਝ ਬੋਲਿਆ ਹੀ ਨਹੀਂ, ਪਰ ਜਿਹਨੂੰ ਅਨੁਭਵ ਹੋ ਗਿਆ ਉਹ ਕਹਿੰਦਾ ਵੀ ਮੈਨੂੰ ਤਾਂ ਬੋਲ ਕੇ ਮਹਾਰਾਜ ਨੇ ਬੜਾ ਕੁਝ ਦੱਸ ਦਿੱਤਾ ਹੈ। ਇਵੇਂ ਬਿਨਾਂ ਜ਼ਬਾਨ ਤੋਂ ਅਨੁਭਵ ਰਸਨਾ ਦੇ ਨਾਲ ਹੀ ਬੋਲਣਾ ਹੁੰਦਾ ਹੈ। ਇਉਂ ਮਹਾਰਾਜ ਸਾਹਿਬ ਜੀ ਕਹਿੰਦੇ ਵੀ ਜਦੋਂ ਅਨੁਭਵ ਹੁੰਦਾ ਇਹਨਾਂ ਦੇ ਫਿਰ ਬੰਦਾ ਸਮਝਦਾ ਕਾਹਦਾ ਹੰਕਾਰ ਕਰਨਾ। ਇਵੇਂ ਜੀਵਤ ਭਾਵ ਵੱਲੋਂ ਕਹਿੰਦੇ ਮਰਨਾ ਹੋ ਜਾਂਦਾ ਹੈ, ਮਰ ਜਾਈਦਾ ਹੈ। ਸੋ ਇਸੇ ਪ੍ਰਕਾਰ ਮਨ ਦਾ ਵੀ ਇੱਕ ਅਰਥ ਕਰ ਲਈਏ, ਮਨ ਦਾ ਸਰੂਪ ਕੈਸਾ, ਇਹ ਵੀ ਸਿੱਖਾਂ ਨੇ ਸਵਾਲ ਕੀਤਾ ਵੀ ਮਹਾਰਾਜ ਤੁਸੀਂ ਕਹਿੰਦੇ ਵੀ ਜੀਵਤ ਭਾਵ ਤੋਂ ਮਰਨਾ ਇਹ ਕੀ ਹੈ? ਕਹਿੰਦੇ ਜੀਵਤ ਭਾਵ ਤੋਂ ਮਰਨ ਤੋਂ ਭਾਵ ਹੈ ਵੀ ਮਨ ਨੂੰ ਮੰਦੇ ਪਾਸਿਓਂ ਮਾਰ ਲੈਣਾ ਹੈ। ਤਾਂ ਮਹਾਰਾਜ ਜੀ ਉਹ ਆਪ ਇਹ ਦੱਸਣਾ ਕਰੋ ਵੀ ਮਨ ਕੈਸਾ ਹੈ ਅਤੇ ਇਹਨੂੰ ਮਾਰਨਾ ਕਿਉਂ ਹੈ, ਉਹਦਾ ਕਾਰਨ ਦੱਸਦੇ ਹਨ। ਮਹਾਰਾਜ ਕਹਿੰਦੇ ਵੇਖ ਲਓ ਵੀ ਜਿਹੜਾ ਮਨ ਹੈ ਨਾ ਇਹ ਅੱਖਾਂ ਤੋਂ ਬਾਝੋਂ ਬਗੈਰ ਹੈ, ਪਰ ਫਿਰ ਵੀ ਇਹ ਸਾਰਾ ਕੁਝ ਹੀ ਵੇਖ ਲੈਂਦਾ ਹੈ। ਮਨ ਦੀਆਂ ਅੱਖਾਂ ਨਹੀਂ ਹੈ ਪਰ ਅੱਖਾਂ ਤੋਂ ਬਗੈਰ ਹੀ ਵੇਖੀ ਜਾਂਦਾ, ਕਈ ਤਰ੍ਹਾਂ ਦੇ ਤਮਾਸ਼ੇ ਵੇਖਦਾ ਰਹਿੰਦਾ ਹੈ। ਕੰਨਾਂ ਤੋਂ ਬਗੈਰ ਹੀ ਹੈ ਮਨ, ਪਰ ਫਿਰ ਵੀ ਕਹਿੰਦੇ ਵੀ ਇਹ ਬਹੁਤ ਕੁਝ ਸੁਣ ਲੈਂਦਾ। ਜਿਹੜਾ ਬੰਦਾ ਨਹੀਂ ਸੁਣਦਾ ਉਹ ਮਨ ਸੁਣ ਲੈਂਦਾ ਹੈ। ਉਹ ਦੋ ਜਾਣੇ ਉੱਥੇ ਗੱਲ ਕਰਦੇ ਹੋਣ, ਉਹੀ ਜਾ ਕੇ ਕਹਿੰਦਾ ਤੁਸੀਂ ਆਹ ਗੱਲ ਕਰਦੇ ਸੀ, ਉਹ ਕਹਿੰਦੇ ਨਾ ਭਾਈ ਅਸੀਂ ਤਾਂ ਇਹ ਕੋਈ ਜ਼ਿਕਰ ਹੀ ਨਹੀਂ ਕੀਤਾ। ਪਰ ਉਹ ਬਦੋ ਬਦੀ ਮੱਲੋ ਮੱਲੀ ਬੰਦਾ ਕਹਿੰਦਾ ਵੀ ਤੂੰ ਇੱਦਾਂ ਕਹਿ ਰਹੇ ਸੀ, ਤੁਸੀਂ ਮੈਨੂੰ ਪਤਾ ਹੈ ਵੀ ਤੁਸੀਂ ਗੱਲ ਹੀ ਇਹ ਕਰ ਰਹੇ ਹੋਵੋਗੇ। ਇਹ ਬਿਨਾਂ ਕੰਨਾਂ ਤੋਂ ਹੀ ਕਹਿੰਦੇ ਮਨ ਬੜਾ ਕੁਝ ਸੁਣ ਲੈਂਦਾ, ਜਿਹੜੀ ਗੱਲ ਹੈ ਨਹੀਂ ਉਹ ਵੀ ਕਹਿੰਦਾ ਵੀ ਇੱਦਾਂ ਕੀਤੀ ਹੈ, ਇਹਦੇ ਕੰਨ ਤਾਂ ਹੈ ਨਹੀਂ ਹੈ ਪਰ ਫਿਰ ਵੀ ਬੜਾ ਕੁਝ ਸੁਣਦਾ ਏ। ਮਨ ਪੈਰਾਂ ਤੋਂ ਬਾਝੋਂ ਬਗੈਰ ਹੈ ਪਰ ਚੱਲਣਾ ਬੜੀ ਦੂਰ ਦੂਰ ਕਰਦਾ ਹੈ। ਇੱਕ ਸ਼ਿਨ ਦੇ ਵਿੱਚ ਹੀ
ਇੱਥੇ ਬੈਠਿਆਂ ਹੀ ਹਜ਼ਾਰਾਂ ਮੀਲ ਪਹੁੰਚ ਜਾਂਦਾ ਹੈ, ਪੈਰਾਂ ਤੋਂ ਬਗੈਰ ਹੀ ਇਹ ਚੱਲਦਾ ਹੈ। ਇਹਦੇ ਮਨ ਦੇ ਹੱਥ ਨਹੀਂ ਹੈ, ਪਰ ਬੜਾ ਕੁਝ ਕਰ ਲੈਂਦਾ, ਬੜਾ ਕੁਝ ਬਣਾ ਲੈਂਦਾ। ਇਹ ਬੈਠਾ ਬੈਠਾ ਹੀ ਕੋਠੀ ਪਾ ਲੈਂਦਾ, ਕਾਰ ਲੈ ਲੈਂਦਾ, ਵਿਦੇਸ਼ ਚਲੇ ਜਾਂਦਾ, ਕਈ ਕੁਝ ਖਾਣ ਵਾਲੇ ਪਦਾਰਥ ਬਣਾ ਲੈਂਦਾ ਹੈ। ਮਨ ਦਾ ਸਰੂਪ ਐਸਾ ਹੈ ਵੀ ਹੱਥਾਂ ਤੋਂ ਬਗੈਰ ਬਹੁਤ ਕੁਝ ਕਰ ਲੈਂਦਾ ਹੈ ਬੈਠਾ ਬੈਠਾ। ਮਨ ਦੀ ਜ਼ਬਾਨ ਨਹੀਂ ਹੈ, ਪਰ ਬੜਾ ਕੁਝ ਬੋਲਦਾ ਰਹਿੰਦਾ ਹੈ ਅੰਦਰ ਹੀ ਅੰਦਰ। ਬੰਦਾ ਐਨ ਚੁੱਪ ਹੋਵੇ ਨਾ ਅਤੇ ਇਕਾਗਰਤਾ ਕਰੀਏ ਅਤੇ ਮਨ ਦੀ ਸਾਰੀ ਗੱਲ ਸਮਝ ਪੈਂਦੀ ਹੈ। ਕਦੀ ਸੰਕਲਪ ਉੱਠਦਾ ਹੈ ਆਹ ਕਰੀਏ, ਉਹ ਗਾੜੀਓ ਬੋਲ ਕੇ ਕਹਿੰਦਾ ਨਹੀਂ ਆਹ ਨਹੀਂ ਆਹ ਕਰੀਏ। ਇਵੇਂ ਬਿਨਾਂ ਜ਼ਬਾਨ ਤੋਂ ਹੀ ਮਨ ਜਿਹੜਾ ਹੈ ਬਹੁਤ ਕੁਝ ਬੋਲਦਾ ਆ, ਵਾ ਤਵਾ ਹੀ ਬੋਲਦਾ ਰਹਿੰਦਾ ਹੈ। ਇਉਂ ਇਸ ਤਰ੍ਹਾਂ ਜਾਣ ਕੇ ਵੀ ਮਨ ਪੁੱਠੇ ਪਾਸੇ ਖੜਦਾ ਏ, ਇਹ ਮਨ ਨੂੰ ਮੰਦੇ ਪਾਸੇ ਵੱਲੋਂ ਕਹਿੰਦੇ ਮਾਰਨਾ ਕਰੇ ਮਨ ਦੇ ਨਾਲ, ਕਿਉਂਕਿ ਮਨ ਤਾਂ ਭੈੜਾ ਹੀ ਵੇਖੂ, ਭੈੜਾ ਹੀ ਸੁਣੂ, ਗਲਤੀ ਕਰਦਾ ਏ, ਇਹ ਨਿਵਾਣ ਵੱਲ ਹੀ ਜਾਂਦਾ ਏ। ਪਰ ਜੀਵਤ ਭਾਵ ਤੋਂ ਮਰ ਜੇ, ਭਾਵ ਮਨ ਨੂੰ ਮੰਦੇ ਪਾਸੇ ਜਾਣ ਵੱਲੋਂ ਮਾਰ ਲੈਣਾ ਕਰੇ। ਗੁਰੂ ਅੰਗਦ ਦੇਵ ਮਹਾਰਾਜ ਕਹਿੰਦੇ ਵੀ ਇਸ ਪ੍ਰਕਾਰ ਦੇ ਨਾਲ ਹੁਕਮ ਪਛਾਣ ਕਰਕੇ ਵਾਹਿਗੁਰੂ ਦਾ ਤਦੋਂ ਕਹਿੰਦੇ ਫਿਰ ਖਸਮ ਮਾਲਕ ਪਰਮੇਸ਼ਰ ਦੇ ਨਾਲ ਮਿਲਣਾ ਹੁੰਦਾ ਹੈ, ਤਦੋਂ ਵਾਹਿਗੁਰੂ ਨਾਲ ਮਿਲਾਪ ਹੁੰਦਾ। ਸੋ ਇਹਦੇ 22 ਅਰਥ ਮਹਾਂਪੁਰਖਾਂ ਕੀਤੇ ਹੈ। ਸੋ ਇੰਨੇ ਕੀ ਆਪਾਂ ਜਿਹੜੀ ਹੈ ਵਿਚਾਰ ਜਿਹੜੀ ਹੈ ਇਸ ਸਲੋਕ ਦੇ, ਇਹ ਜਿੰਨੇ ਸਲੋਕ ਦੇ ਅਰਥ ਨੇ ਨਾ, ਇਹ ਇਹਨਾਂ 'ਚੋਂ ਵਾਧੂ ਕੋਈ ਨਹੀਂ ਹੈ। ਇਹ ਹਰ ਇੱਕ ਸਲੋਕ ਅਵਸਥਾ ਦੇ ਹਿਸਾਬ ਨਾਲ ਗਿਆਨ ਦਿੰਦਾ ਹੈ, ਹਰ ਇੱਕ ਸਲੋਕ ਦੇ ਹਿਸਾਬ ਦੇ ਨਾਲ ਗਿਆਨ ਪ੍ਰਾਪਤ ਹੁੰਦਾ ਹੈ। ਜਿਵੇਂ ਅਦਵੈਤ ਸਰੂਪ ਦੇ ਵਿੱਚ ਇਹਦਾ ਜਦੋਂ ਅਰਥ ਕਰਾਂਗੇ ਵੀ ਜਿਹੜਾ ਉਹ ਵਾਹਿਗੁਰੂ ਹੈ ਉਹ ਅੱਖਾਂ ਤੋਂ ਬਗੈਰ ਹੈ ਪਰ ਫਿਰ ਵੀ ਆਪਣੀ ਚੇਤਨ ਸੱਤਾ ਨਾਲ ਸਭ ਕੁਝ ਵੇਖਦਾ ਹੈ। ਜਿਵੇਂ ਇੱਕ ਅਰਥ ਹੋਰ ਕਰ ਹੀ ਲਈਏ, ਮਹਾਰਾਜ ਸੱਚੇ ਪਾਤਸ਼ਾਹ ਜੀ ਉਹ ਤੁਸੀਂ ਕਹਿੰਦੇ ਹੋ ਵੀ ਸਭ ਕੁਝ ਹੀ ਸੁਣਦਾ ਹੈ, ਨਿਰਗੁਣ ਹੈ, ਇਹ ਮੰਨ ਲਓ ਵੀ ਨਿਰਗੁਣ ਨੇ ਸਰਗੁਣ ਰੂਪ ਵੀ ਨਾ ਧਾਰਿਆ ਹੋਵੇ, ਫਿਰ ਉਹ ਕਿਵੇਂ ਵੇਖਦਾ ਸੁਣਦਾ ਹੈ? ਤਾਂ ਗੁਰੂ ਅੰਗਦ ਸਾਹਿਬ ਕਹਿੰਦੇ ਨੇ, ਮਹਾਰਾਜ ਸਾਹਿਬ ਕਹਿੰਦੇ ਵੀ ਅੱਖੀ ਬਾਝੋਂ ਪ੍ਰਤੱਖ ਅੱਖਾਂ ਤੋਂ ਬਗੈਰ ਹੈ, ਪਰ ਜਿਹੜੀਆਂ ਤੇਰੀਆਂ ਅੱਖਾਂ ਨੇ ਇਹਨਾਂ ਦੇ ਰਾਹੀਂ ਹੀ ਮਾਲਕ ਸਭ ਕੁਝ ਵੇਖ ਰਿਹਾ ਵੀ ਤੂੰ ਕੀ ਕਰ ਰਿਹਾ ਹੈ, ਮਗਰ ਕੰਮ ਤਾਂ ਉਹੀ ਕਰ ਰਿਹਾ ਨਾ। ਅੱਖਾਂ ਤੋਂ ਬਗੈਰ ਆਪਣੀ ਚੇਤਨ ਸੱਤਾ ਦੇ ਨਾਲ ਹੀ ਤੇਰੇ ਵਿੱਚ ਬੈਠਾ ਸਾਰਾ ਕੁਝ ਵੇਖੀ ਜਾ ਰਿਹਾ ਏ। ਪ੍ਰਤੱਖ ਕੰਨਾਂ ਤੋਂ ਬਗੈਰ ਹੈ ਨਿਰਗੁਣ ਵਾਹਿਗੁਰੂ, ਪਰ ਉਹ ਆਪਣੀ ਚੇਤਨ ਸੱਤਾ ਦੇ ਕੇ ਤੇਰੇ ਕੰਨਾਂ ਦੇ ਰਾਹੀਂ ਹੀ ਸਾਰਾ ਕੁਝ ਸੁਣੀ ਜਾ ਰਿਹਾ ਹੈ, ਚੇਤਨ ਸੱਤਾ ਨਾਲ ਹੀ ਸੁਣਦਾ ਏ, ਮਾਇਆ ਸਬਲ ਹੋ ਕੇ ਸੁਣਦਾ ਏ। ਵਾਹਿਗੁਰੂ ਪੈਰਾਂ ਤੋਂ ਬਾਝੋਂ ਬਗੈਰ ਹੈ, ਪਰ ਉਹ ਚੇਤਨ ਸੱਤਾ ਦੇ ਨਾਲ ਸਾਰੇ ਜਗਤ ਦੀ ਮਰਿਆਦਾ ਦੇ ਵਿੱਚ ਹੀ ਚੱਲਣਾ ਕਰ ਰਿਹਾ ਹੈ। ਉਹ ਚੇਤਨ ਹੈ, ਉਹ ਸਾਰੇ ਥਾਵਾਂ 'ਤੇ ਚੱਲ ਰਿਹਾ, ਸਭ ਥਾਵਾਂ 'ਤੇ ਜਿੱਥੇ ਵੀ ਜਾਈਏ। ਮਹਾਰਾਜ ਨੇ ਕਿਹਾ ਨਾ ਜਹ ਜਾਈਏ ਤਾਂ ਸੁਹੇਲੇ, ਇਹਦਾ ਮਤਲਬ ਕੀ ਹੈ ਵੀ ਅਸੀਂ ਤਾਂ ਤੁਰ ਕੇ ਜਾ ਰਹੇ ਹਾਂ, ਰੱਬ ਉੱਥੇ ਪਹਿਲਾਂ ਹੀ ਹੈ। ਪੈਰਾਂ ਤੋਂ ਬਾਝੋਂ ਬਗੈਰ ਆਪਣੀ ਚੇਤਨ ਸੱਤਾ ਦੇ ਨਾਲ ਚੱਲ ਰਿਹਾ, ਅਤੇ ਚੱਲ ਵੀ ਐਸਾ ਰਿਹਾ ਹੈ ਵੀ ਇੱਕ ਖਿਰਨ ਦੇ ਵਿੱਚ ਹੀ ਸਭ ਥਾਵਾਂ 'ਤੇ ਪਹੁੰਚ ਜਾਂਦਾ ਹੈ। ਬਿਨਾਂ ਹੱਥਾਂ ਤੋਂ ਹੈ ਪਰ ਆਪਣੀ ਚੇਤਨ ਸੱਤਾ ਦੇ ਨਾਲ ਕੁਦਰਤ ਦੇ ਰਾਹੀਂ ਸਾਰੇ ਜਗਤ ਦੀ ਰਚਨਾ ਕਰ ਦਿੰਦਾ। ਕੀਤਾ ਪਸਾਓ ਏਕੋ ਕਵਾਓ ਤਿਸ 'ਤੇ ਹੋਏ ਲੱਖ ਦਰੀਆਓ, ਆਪਣੀ ਚੇਤਨ ਸੱਤਾ ਦੇ ਨਾਲ ਹੀ ਸਭ ਕੁਝ ਕਹਿੰਦੇ ਕਰੀ ਜਾ ਰਿਹਾ ਹੈ। ਆ ਪ੍ਰਤੱਖ ਜ਼ਬਾਨ ਤੋਂ ਬਗੈਰ ਹੈ ਪਰ ਆਪਣੀ ਚੇਤਨ ਸੱਤਾ ਦੇ ਨਾਲ ਬੋਲ ਕੇ ਹੁਕਮ ਕਰਕੇ ਹੀ ਸਾਰੇ ਜਗਤ ਦੀ ਕਾਰਜ ਕਰੀ ਜਾਂਦਾ ਹੈ। ਜੇ ਉਹ ਕਹਿ ਦਿੰਦਾ ਹੈ ਵੀ ਜਗਤ ਦੀ ਰਚਨਾ ਹੋ ਜੇ, ਜਗਤ ਦੀ ਰਚਨਾ ਹੋ ਜਾਂਦੀ ਹੈ। ਜੇ ਕਹਿ ਜਾਂਦਾ ਹੈ ਵੀ ਸਾਰਾ ਜਗਤ ਮੇਰੇ ਸਮਾ ਜਾਵੇ ਤਾਂ ਉਸ ਵਾਹਿਗੁਰੂ ਦੇ ਵਿੱਚ ਸਮਾ ਜਾਂਦਾ ਹੈ। ਜੀਭਾਂ ਤੋਂ ਬਗੈਰ ਹੈ, ਚੇਤਨ ਸੱਤਾ ਦੇ ਨਾਲ ਸਾਰਿਆਂ ਦੇ ਵਿੱਚ ਬੈਠਾ ਹੋਇਆ ਉਹੀ ਬੋਲਣਾ ਕਰ ਰਿਹਾ ਬੋਲ ਰਿਹਾ ਹੈ। ਇੱਦਾਂ ਕਹਿੰਦੇ ਵਾਹਿਗੁਰੂ ਦੀ ਚੇਤਨ ਸੱਤਾ ਸਾਰਿਆਂ 'ਚ ਜਾਣ ਕੇ ਅਤੇ ਜੀਵਤ ਭਾਵ ਤੋਂ ਮਰ ਜਾਵੇ ਵੀ ਮਨਾ ਕਾਹਦਾ ਮਾਣ ਕਰਦਾ ਏ, ਜਦੋਂ ਆਪਣੀ ਸ਼ਕਤੀ ਖਿੱਚਦੇ ਉਦੋਂ ਤੂੰ ਮੁਰਦਾ ਹੁੰਦਾ ਏ, ਇਉਂ ਜਿਉਂਦਿਆਂ ਹੀ ਹੰਕਾਰ ਕਰਨ ਵੱਲੋਂ ਅਵਗੁਣ ਕਰਨ ਵੱਲੋਂ ਮਰ ਜਾਣਾ ਕਰ।
वाहेगुरु मालक दी चेतन सत्ता काम कर रही है, उन्हें जगत बनाया उदे हुक्म नूं पछाण करके। जदों हुक्म नूं मनीए तदों खसम मालक वाहेगुरु दे नाल मिलाप हुंदा है। ये अठ अर्थ हो गए, उदा कुल 22 हन। गुरु अंगद देव महाराज साहिब सच्चे पातशाह नूं फिर एक जग्यासु ने सवाल कीता। कहन लगा महाराज सच्चे पातशाह जीओ, कहिंदे है भी परमेश्वर जिहड़ा है वह दिसै दिखदा है। तुसीं कहिंदे भी वह सुनीए सुनदा भी है, उहनूं जाणीदा भी है, पर महाराज ना मैनूं दिखदा है ना ही वह वाहिगुरू मैनूं सुनदा है ते ना ही महाराज मैनूं उहदे बारे कोई जाणिया जानकारी है, जाणिया नहीं जांदा। ते धन गुरु अंगद देव महाराज साहिब सच्चे पातशाह जी कहन लगे, ओ सज्जणा असल च कारण है भी तेनू अग्ञान है, अग्ञान होण करके तेनू वाहिगुरू दे दर्शनां दा सुणदा अनुभव दा जिहड़ा स्वाद आनंद हुंदा है ना, ओ प्राप्त कीता नहीं जा सकदा। जां इसे प्रकार धन गुरु अंगद देव महाराज साहिब जी कहिंदे दिसै वह जो परमेश्वर है ना वह दिखदा पिया है। कहिंदे दिखदा किवें है, धर्म ग्रंथां दे उपदेश द्वारा, वह ज्ञान द्वारा वाहिगुरु दिखदा है। ज्ञान हासिल करना पैंदा है ते जो धर्म ग्रंथ हन जो अध्यात्मक मार्ग का उपदेश दिंदे ने उन्हां द्वारा वाहिगुरु दिसै दिखदा है। अते सुनी अते गुरां दे उपदेश द्वारा ही वह परमेशर जिहड़ा है वह उहदे जस नूं सरवण करीदा है। अते हिरदे दे अनुभव द्वारा उस वाहिगुरु नूं जाण लईदा है। पर अज्ञानता होण करके इस जीव दे कोलों उस वाहिगुरु की प्राप्ति का आनंद नहीं पाया जाता। इसे तरह महाराज गुरु अंगद देव साहब कहिंदे भी दिसै दिख भी रहा है इहनूं भी इह संसार दे विच जिहड़ा जीव ने ना इह मर रहे हन, भी जिहड़े कई मेरे नाल आए उह मेरे तों पहलां तुर गए, दिख भी रहा है अते सुणदा भी है भी फलाना वड्डा वडेरा बजुर्ग मेरा होया उह भी चढ़ाई कर गया, इन्ने लोग मर के चले गए, इवें वेख के सुन के सब कुछ जानदा भी मैं भी एक दिन मर जाना है। पर फिर भी कहिंदे भी इह संसार दे मोह वल्लों हटदा नहीं अज्ञानता करके, ते उपरामता लै के वाहिगुरू दे मिलाप दे आनंद दे ताईं पाउंदा नहीं, इहदे कोई परमेशर दा आनंद पाया ही नहीं जांदा, फिर भी खचत ही रहिंदा है। कहिंदे सब कुछ सुणदे वेखदे करदे फिर बंदा उही करी जांदा उही काम करी जांदा है, जिस करके वाहिगुरु दा आनंद नहीं पाया जांदा। दिसै महाराज साहिब जी कहिंदे जिहड़े तत बेते ने ना उहनां नूं ते घट घट दे विच ही वाहिगुरू दिखदा है, ते उहनां द्वारा जिहड़ा उहनां दी संगत करे उहनां नूं भी सारे थावां ते वाहिगुरू दे दर्शन हो जांदे हन। तत बेतियां नूं ते जो बोलत है मृग मीन पंखेरू सो हर, वह जड़े जिन्हें भी पशु पंछी हैं वह हरी तो बगैर होर कुछ जापते नहीं सुनते तत बेतियां, जिहड़ा उन्हां तत बेते तो भाव जिन्हां ने वाहेगुरू नूं अनुभव कर लिया प्राप्त कर लिया उन्हां नूं तां हर हट पी तू तू करह दी आवाज़ सुनदी है, भी उन्हां नूं तां तू तू ही कह रहा सुनदा है, ते जिहड़ा उन्हां दी संगत करदा गुरमुखां दी उन्हां गुरमुखां नूं भी उही अनुभव हुंदा है, ते परमेशर दी महिमा ही खड़के दड़के चों भी सुणदी है। अते जाणी है उह हिरदे दे विच वाहिगुरू नूं वसदा होया जाणदे हन, ते तत बेतियां द्वारा उह वाहिगुरू नूं संगत करन वाले भी जाण लैंदे दर्शन कर लैंदे ने भी उह अंदर ही वस रहा है परमेशर। पर जिहड़े अग्ञानी पुरख तत बेतियां दी संगत नहीं करदे, जिहड़े महापुरखां दे गुरां दी संगत च बहिंदे नहीं, उहनां दे कोलों उस परमेशर दे दर्शन करन दा महिमा सुनन दा अंदर वेखण दा आनंद पाया नहीं जांदा, इसे करके कल्पदे रहिंदे हन
ਜਾਂ ਦਿਸੈ। ਮਹਾਰਾਜ ਕਹਿੰਦੇ ਵੀ ਦਿਖਦਾ ਹੈ ਵੀ ਪਰਮੇਸ਼ੁਰ ਜਿਹੜਾ ਹੈ ਨਾ ਸਮਾਨ ਰੂਪ ਦੇ ਵਿੱਚ ਦੋ ਤਰ੍ਹਾਂ ਵੇਖੀਦਾ, ਇੱਕ ਵਿਸ਼ੇਸ਼ ਰੂਪ ਵਿੱਚ ਹੁੰਦਾ ਅਤੇ ਇੱਕ ਸਮਾਨ ਰੂਪ ਦੇ ਵਿੱਚ। ਸਮਾਨ ਰੂਪ ਦੇ ਵਿੱਚ ਤਾਂ ਸਾਰਿਆਂ ਨੂੰ ਦਿਖ ਰਿਹਾ ਵੀ ਰਾਬੇ ਦੇ ਵਿੱਚ ਵੱਸ ਰਿਹਾ ਹੈ, ਪਰ ਵਿਸ਼ੇਸ਼ ਰੂਪ ਦੇ ਵਿੱਚ ਨਹੀਂ ਦਿਖ ਰਿਹਾ। ਸਮਾਨ ਰੂਪ 'ਚ ਇਵੇਂ ਜਿਵੇਂ ਆਪਾਂ ਨੂੰ ਪਤਾ ਵੀ ਧਰਤੀ ਦੇ ਵਿੱਚ ਪਾਣੀ ਹੈ, ਇਹ ਦੱਸੇ ਤੋਂ ਗਿਆਨ ਹੋ ਗਿਆ ਨਾ, ਜਿਵੇਂ ਆਪਾਂ ਨੂੰ ਕਿਸੇ ਨੇ ਦੱਸਿਆ ਜਾਂ ਸੁਣਿਆ ਵੀ ਧਰਤੀ 'ਚ ਪਾਣੀ ਹੈ, ਪਰ ਧਰਤੀ 'ਚ ਪਾਣੀ ਹੈ ਇੰਨੀ ਗੱਲ ਦਿਖਣ ਦੇ ਨਾਲ, ਇਹ ਗੱਲ ਕਹਿੰਦੇ ਵੀ ਸਮਝਣ ਦੇ ਨਾਲ ਪਿਆਸ ਤਾਂ ਨਹੀਂ ਨਾ ਮਿਟਦੀ। ਪਿਆਸ ਤਾਂ ਮਿਟਦੀ ਹੈ ਜਦੋਂ ਕਿਸੇ ਖੂਹ 'ਤੇ ਮੋਟਰ 'ਤੇ ਨਲਕੇ 'ਤੇ ਜਾ ਕੇ ਪਾਣੀ ਪੀਏ। ਇਸੇ ਤਰ੍ਹਾਂ ਸਮਾਨ ਰੂਪ ਦੇ ਵਿੱਚ ਤਾਂ ਸੰਸਾਰ ਦੇ ਵਿੱਚ ਸਭ ਨੂੰ ਵਾਹਿਗੁਰੂ ਦਿਖਦਾ ਹੈ, ਪਰ ਵਿਸ਼ੇਸ਼ ਕਰਕੇ ਜਿੰਨਾ ਚਿਰ ਨਹੀਂ ਜਾਣਦੇ ਉਹਨਾਂ ਚਿਰ ਪਰਮੇਸ਼ਰ ਦੇ ਦਰਸ਼ਨ ਨਹੀਂ ਹੁੰਦੇ। ਹਾਂ, ਜਾਣੀ ਸੁਣੀ ਹੈ ਅਤੇ ਕਹਿੰਦੇ ਵੀ ਸੁਣਦੇ ਤਾਂ ਸਾਰੇ ਹੀ ਹੈ। ਇਹ ਸੁਣ ਲਿਆ, ਕੀ ਸੁਣ ਲਿਆ? ਕਹਿੰਦੇ ਵੀ ਮੇਰੇ ਦੇ ਵਿੱਚ ਵੀ ਰੱਬ ਵੱਸ ਰਿਹਾ ਹੈ। ਇਹ ਸਮਾਨ ਗੱਲ ਸੁਣ ਤਾਂ ਲਈ ਹੈ, ਪਰ ਗੁਰੂ ਸਾਹਿਬ ਦੁਆਰਾ ਇਹ ਗੱਲ ਸੁਣ ਲਈ ਜਾਂ ਕਿਸੇ ਰਾਹੀਂ ਇੰਨੀ ਕੁ ਨੌਲੇਜ ਹੋ ਗਈ ਵੀ ਅੰਦਰ ਰੱਬ ਵੱਸ ਰਿਹਾ ਹੈ। ਪਰ ਕਹਿੰਦੇ ਵੀ ਉਸ ਪਰਮੇਸ਼ਰ ਨੂੰ ਅਨੁਭਵ ਕਰਕੇ ਕਿ ਨਹੀਂ ਨਾ ਆਪਾਂ ਹਾਲਾਂ ਤਿਕਰ ਸਮਝਿਆ, ਅੰਦਰੋਂ ਉਹਦੀ ਆਵਾਜ਼ ਨੂੰ ਸੁਣਿਆ ਤਾਂ ਨਹੀਂ ਨਾ। ਗੁਰਬਾਣੀ ਵਿਚਾਰ ਰਹੇ ਹੈ, ਕੋਈ ਬਿਰਲੀ ਰੂਹ ਆਪਣੇ ਜਿੱਥੇ ਬੈਠੀ ਹੋਏਗੀ ਜਿਹਨੂੰ ਅਨੁਭਵ ਪ੍ਰਕਾਸ਼ ਹੋਇਆ ਹੈ, ਨਹੀਂ ਤਾਂ ਜ਼ਿਆਦਾਤਰ ਕਹਿੰਦੇ ਸੁਣਦੇ ਤਾਂ ਬਹੁਤ ਕੁਝ ਹੈ, ਵੇਦ ਸ਼ਾਸਤਰ ਧਰਮ ਗ੍ਰੰਥ ਕਹਿੰਦੇ ਨੇ, ਸਾਰੇ ਹੀ ਕਹਿੰਦੇ ਹਨ ਵੀ ਸਭੈ ਕਟ ਰਾਮ ਬੋਲੈ, ਰਾਮਾ ਬੋਲੇ ਰਾਮ ਬਿਨਾਂ ਕੋ ਬੋਲੈ ਰੇ। ਇਹ ਗੱਲ ਸੁਣਦੇ ਹੈ, ਪਰ ਅਸਲ ਦੇ ਵਿੱਚ ਉਹਨੂੰ ਵਿਸ਼ੇਸ਼ ਤੌਰ 'ਤੇ ਅਸੀਂ ਹਾਲਾਂ ਸੁਣਿਆ ਨਹੀਂ ਹੈ, ਉਹਦਾ ਅਨੁਭਵ ਨਹੀਂ ਹੋਇਆ। ਉੱਦਾਂ ਉੱਤੋਂ ਸਾਰੇ ਕਹਿੰਦੇ ਵੀ ਅਸੀਂ ਰੱਬ ਨੂੰ ਜਾਣਦੇ ਹਾਂ, ਪਰ ਹਿਰਦੇ ਦੇ ਵਿੱਚ ਕਿਸੇ ਨੇ ਵੀ ਉਸ ਨੂੰ ਜਾਣਿਆ ਨਹੀਂ ਹੈ। ਜਿਸ ਕਰਕੇ ਉਸ ਮਾਲਕ ਦੇ ਆਨੰਦ ਨੂੰ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਗੱਲੀ ਬਾਤੀ ਤਾਂ ਸਾਰੇ ਹੀ ਬ੍ਰਹਮ ਗਿਆਨੀ ਹਨ, ਪਰ ਕਮਾਈ ਕੋਈ ਵਿਰਲਾ ਕਰਦਾ। ਗੱਲੀ ਬਾਤੀ ਤਾਂ ਹਰ ਕੋਈ ਕਹਿੰਦਾ ਮੈਂ ਸਿੱਖ ਹਾਂ ਮੈਂ ਘੱਟ ਹਾਂ, ਪਰ ਜਿੰਨਾ ਕਮਾਈ ਕੀਤੀ ਹੈ ਨਾ, ਕਮਾਈ ਵਾਲਿਆਂ ਦੀ ਸੰਗਤ ਤੋਂ ਬਿਨਾਂ ਆਨੰਦ ਨਹੀਂ ਪਾਇਆ ਜਾ ਸਕਦਾ। ਇਹ ਸ਼ਬਦ ਦੇ ਵੀ ਉਵੇਂ ਸੰਪਰਦਾ ਵਾਲਿਆਂ ਨੇ 16 ਅਰਥ ਕੀਤੇ ਹਨ। ਅੱਗੇ ਮਹਾਰਾਜ ਨੂੰ ਫਿਰ ਉਹ ਕਹਿੰਦੇ ਪਾਤਸ਼ਾਹ ਜੀ ਤੁਸੀਂ ਕਹਿੰਦੇ ਹੋ ਵੀ ਆਨੰਦ ਨਹੀਂ ਉਹਦਾ ਜਿਹੜਾ ਇੱਦਾਂ ਪਾਇਆ ਜਾ ਸਕਦਾ, ਉਹਦਾ ਕੀ ਕਾਰਨ ਹੈ? ਸਾਹਿਬ ਕਹਿੰਦੇ ਵੀ ਤੈਨੂੰ ਉਦਾਹਰਣ ਦਿੰਦੇ ਹਾਂ, ਕੋਈ ਰੋਹਲਾ ਹੋਵੇ, ਕਹਿੰਦੇ ਵੀ ਰੋਹਲਾ ਕਹਿੰਦੇ ਨੇ ਪੈਰਾਂ ਤੋਂ ਬਗੈਰ ਜੇ ਕੋਈ ਉਪਰਖ ਪਿੰਗਲਾ ਹੋਵੇ, ਅਤੇ ਫਿਰ ਰੋਹਲਾ ਟੁੰਡਾ, ਅਤੇ ਜਿਹਦੇ ਹੱਥਾਂ ਤੋਂ ਬਗੈਰ ਹੋਵੇ, ਜਿਹੜੀਆਂ ਬਾਹਾਂ ਪੂਰੀਆਂ ਹੋਣ ਪਰ ਹੱਥ ਨਾ ਹੋਣ, ਉਹ ਹੱਥਾਂ ਤੋਂ ਬਗੈਰ ਜਿਹੜਾ ਹਿੱਸਾ ਉਹਨੂੰ ਟੁੰਡ ਕਹਿ ਦਿੰਦੇ ਨੇ, ਅਤੇ ਕਹਿੰਦੇ ਪੈਰਾਂ ਤੋਂ ਬਗੈਰ ਪਿੰਗਲਾ ਹੋਵੇ, ਹੱਥਾਂ ਤੋਂ ਬਗੈਰ ਹੋਵੇ ਟੁੰਡ ਨਿਕਲਿਆ ਹੋਵੇ, ਅਤੇ ਅੱਖਾਂ ਤੋਂ ਬਗੈਰ ਅੰਨਾ ਹੋਵੇ ਦਿਖਦਾ ਨਾ ਹੋਵੇ। ਇਹ ਤਿੰਨ ਚੀਜ਼ਾਂ ਹੋਣ, ਪਿੰਗਲਾ ਹੋਵੇ ਟੁੰਡਾ ਹੋਵੇ ਅਤੇ ਅੰਨਾ ਹੋਵੇ ਜੇ ਕੋਈ ਪੁਰਖ, ਤਾਂ ਮਹਾਰਾਜ ਕਹਿੰਦੇ ਸਵਾਲ ਹੈ ਸੱਜਣਾ ਇਹ ਦੱਸ ਵੀ ਉਹ ਪੁਰਖ ਆਪਣੇ ਕਿਸੇ ਸੱਜਣ ਮਿੱਤਰ ਨੂੰ ਵੇਖ ਕੇ ਦੌੜ ਕੇ ਉਹਦੇ ਗੱਲ ਕਿਵੇਂ ਲੱਗ ਸਕਦਾ ਹੈ? ਦੌੜਨ ਵਾਲੇ ਪੈਰ ਨਹੀਂ ਹੈ। ਫਿਰ ਇਸੇ ਤਰ੍ਹਾਂ ਕਹਿੰਦੇ ਵੀ ਗੱਲ ਵੱਕੜੀ ਪੂਰੀ ਲੈਣ ਵਾਸਤੇ ਪੂਰੀਆਂ ਬਾਹਾਂ ਨਹੀਂ ਹਨ, ਅਤੇ ਇਸੇ ਪ੍ਰਕਾਰ ਉਹ ਆਇਆ ਹੈ ਸੱਜਣ ਉਹਨੂੰ ਵੇਖਣ ਵਾਲੀਆਂ ਕਹਿੰਦੇ ਅੱਖਾਂ ਨਹੀਂ ਹਨ। ਇਹ ਤਾਂ ਕੇਵਲ ਇੱਕ ਉਦਾਹਰਣ ਹੈ ਵੀ ਸਰੀਰ ਦੀ ਮਜਬੂਰੀ ਹੈ, ਇਹ ਤਾਂ ਕੋਈ ਕਿਸੇ ਦੀ ਬਣ ਜੇ, ਪਰ ਉਹਦੇ ਕੋਲ ਇਹ ਕਰਮ ਤਾਂ ਨਹੀਂ ਨਾ ਹੋ ਸਕਦਾ ਵੀ ਆਪਣੇ ਸੱਜਣ ਨੂੰ ਦੌੜ ਕੇ ਨਹੀਂ ਮਿਲ ਸਕਦਾ। ਇਸੇ ਪ੍ਰਕਾਰ ਜਿਹੜਾ ਮਹਾਰਾਜ ਸਾਹਿਬ ਜੀ ਕਹਿੰਦੇ ਰੋਹਲਾ ਕੀ ਹੈ? ਜਿਹੜਾ ਪਿੰਗਲਾ ਹੈ, ਜਿਹਦੇ ਪੈਰਾਂ ਨੂੰ ਪਿੰਗਲ ਕੀ ਹੋਇਆ ਵੀ ਸਾਧਨ ਨਹੀਂ ਕਰਦਾ। ਜਿਵੇਂ ਆਖਿਆ ਵੀ ਨਿਤਨੇਮ ਕਰਨਾ, ਕਹਿੰਦੇ ਕੀ ਫਾਇਦਾ? ਅੰਮ੍ਰਿਤ ਵੇਲੇ ਉੱਠਣ ਦਾ ਹੁਕਮ ਹੈ ਮਹਾਰਾਜ, ਕਹਿੰਦੇ ਅੰਮ੍ਰਿਤ ਵੇਲੇ ਉੱਠਣਾ, ਪੈਰ ਰਾਤ ਰਹਿੰਦੀ ਤੋਂ ਇਸ਼ਨਾਨ ਕਰਨਾ, ਨਿਤਨੇਮ ਕਰਨਾ, ਸਿਮਰਨ ਕਰਨਾ, ਸੇਵਾ ਕਰਨੀ। ਕਹਿ ਦਿੰਦੇ ਵੀ ਨਹੀਂ, ਕੁਝ ਨਹੀਂ ਹੁੰਦਾ, ਕਹਿੰਦੇ ਮਨ ਦੇ ਵਿੱਚ ਵਸਾਉਣਾ ਚਾਹੀਦਾ ਹੈ। ਕਈ ਤਾਂ ਕਹਿੰਦੇ ਨਿਤਨੇਮ ਦੀ ਲੋੜ ਨਹੀਂ। ਇੱਕ ਤਾਂ ਇਹੋ ਜਿਹੇ ਵੀ ਹਨ, ਉੱਦਾਂ ਦੇ ਉਹ ਕਹਿੰਦੇ ਸਾਨੂੰ ਰੱਬ ਨਾਲ ਮਿਲਣ ਦਾ ਚਾਅ ਹੈ, ਉਹਨਾਂ ਦਾ ਸਲੋਗਨ ਹੀ ਹੈ ਇਹ, ਅਤੇ ਸਮਝਣ ਵਾਲੇ ਸਮਝ ਜਾਣਗੇ। ਪਰ ਉਂਝ ਕਹਿੰਦੇ ਆ ਵੀ ਨਹਾਉਣਾ ਜਿਹੜਾ ਹੈ ਨਾ, ਜੇ ਤੁਹਾਡੇ ਮਨ ਨੂੰ ਲੱਗਦਾ ਇਹ ਵੀ ਇਹ ਨਹਾਉਣਾ ਚਾਹੀਦਾ ਤਾਂ ਨਹਾ ਲਓ, ਜੇ ਤੁਹਾਡੇ ਮਨ ਨੂੰ ਸੰਤੁਸ਼ਟੀ ਹੈ ਤਾਂ ਕਹਿੰਦੇ ਨਹਾਉਣ ਦੀ ਲੋੜ ਵੀ ਨਹੀਂ ਹੈ। ਅਤੇ ਉੱਦਾਂ ਕਹਿੰਦੇ ਸਾਨੂੰ ਰੱਬ ਨਾਲ ਮਿਲਣ ਦਾ ਚਾਅ ਹੈ, ਉਹਨਾਂ ਦਾ ਪ੍ਰਚਾਰ ਇੱਦਾਂ ਦਾ ਹੈ। ਉਹ ਇੱਥੇ ਆਪਣੇ ਵੀ ਤੁਰੇ ਫਿਰਦੇ ਆ ਕਿਤੇ ਨਾ ਕਿਤੇ, ਅਤੇ ਉਹ ਸਾਧਨਾ ਤੋਂ ਬਗੈਰ ਜਿਹੜਾ ਹੋਣਾ ਹੈ ਨਾ, ਇਹ ਸਮਝ ਲਓ ਵੀ ਪਿੰਗਲੇ ਹੋਣਾ ਹੈ। ਇਹ ਤਾਂ ਮਰਿਆਦਾ ਹੈ, ਅੰਮ੍ਰਿਤ ਵੇਲੇ ਉੱਠਣਾ, ਪੈਰ ਰਾਤ ਰਹਿੰਦੀ ਤੋਂ ਇਸ਼ਨਾਨ ਕਰਨਾ, ਇਹ ਨਿਯਮ ਹੈ।
ਤੁਸੀਂ ਰਹਿਤ ਮਰਿਆਦਾ ਪੜ੍ਹੋ ਨਾ ਜੋ ਅਕਾਲ ਤਖ਼ਤ ਸਾਹਿਬ ਤੋਂ ਛਪੀ ਹੈ, ਉਹਦਾ ਪਹਿਲਾ ਵਰਕਾ ਖੋਲ੍ਹੋ ਅਤੇ ਪਹਿਲੇ ਪੇਜ ਦੇ ਪਹਿਲੇ ਪੰਨੇ ਦੇ ਲਿਖਿਆ ਵੀ ਸਵਾ ਪਹਿਰ ਰਾਤ ਰਹਿੰਦੀ ਤੋਂ ਉੱਠ ਕੇ ਇਸ਼ਨਾਨ ਕਰੇ। ਸਭ ਤੋਂ ਪਹਿਲਾਂ ਗੱਲ ਹੀ ਇਹ ਸ਼ੁਰੂ ਹੁੰਦੀ ਹੈ। ਪਰ ਉਹ ਕਹਿੰਦੇ ਵੀ ਨਹਾਉਣ ਦਾ ਫਾਇਦਾ ਨਹੀਂ, ਇਹਦਾ ਮਨ ਨੂੰ ਜੇ ਲੱਗੇ ਨਹਾਓ, ਜੇ ਮਨ ਨੂੰ ਲੱਗੇ ਵੀ ਨਹੀਂ ਨਹਾਉਣ ਦੀ ਲੋੜ ਤਾਂ ਕਹਿੰਦੇ ਵੀ ਨਾ ਨਹਾਓ, ਬਸ ਮਨ ਦੀ ਅਵਸਥਾ ਹੀ ਹੈ। ਸੋ ਇੱਦਾਂ ਦੇ ਹੋਰ ਸਾਧਨ ਕਰਨੇ, ਸੇਵਾ ਕਰਨੀ ਜਾਂ ਹੋਰ ਯਤਨ ਕਰਨੇ, ਜਿਹੜੀ ਕਮਾਈ ਕਰਨੀ ਹੈ, ਵੈਰਾਗੀ ਹੋਣਾ, ਤਿਆਗੀ ਹੋਣਾ, ਇਹਨਾਂ ਸਾਧਨਾਂ ਤੋਂ ਬਗੈਰ ਕਹਿੰਦੇ ਵੀ ਜਿਹੜਾ ਪਿੰਗਲਾ ਹੈ, ਜਿਹਦੇ ਸਾਧਨਾ ਰੂਪੀ ਪੈਰ ਨਹੀਂ ਹਨ, ਅਤੇ ਟੁੰਡਾ ਟੁੰਡ ਨਿਕਲਿਆ ਹੋਇਆ ਹੈ ਜਿਹਦੇ, ਟੁੰਡਾ ਕਿਹੜਾ ਹੈ, ਕਹਿੰਦੇ ਵੀ ਜਿਸ ਮਨੁੱਖ ਦੇ ਅੰਦਰ ਵਾਹਿਗੁਰੂ ਦਾ ਪ੍ਰੇਮ ਨਹੀਂ ਹੈ, ਜੇ ਪ੍ਰੇਮ ਰੂਪੀ ਟੁੰਡ ਹੈ, ਕਿਉਂਕਿ ਗੁਰੂ ਕਲਗੀਧਰ ਸਾਹਿਬ ਦਾ ਬਚਨ ਹੈ, ਸਾਜ ਕਹੋ ਸੁਣ ਲਿਓ ਸਭੈ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਪ੍ਰੇਮ ਨਾਲ ਵਾਹਿਗੁਰੂ ਮਿਲਦਾ ਹੈ। ਅਤੇ ਇਸੇ ਪ੍ਰਕਾਰ ਜਿਨ੍ਹਾਂ ਦੇ ਪ੍ਰੇਮ ਨਹੀਂ ਹੈ, ਪ੍ਰੇਮ ਤੋਂ ਰਹਿਤ ਹੋਣ ਰੂਪੀ ਜਿਹੜੇ ਟੁੰਡੇ ਤੁਰੇ ਫਿਰਦੇ ਹਨ, ਅਤੇ ਅੰਧਲਾ ਅੰਨਾ ਕੀ ਹੈ, ਵੀ ਜਿਨ੍ਹਾਂ ਦੇ ਮਨ ਬੁੱਧ ਰੂਪੀ ਨੇਤਰਾਂ ਵਿੱਚ ਵਿਵੇਕ ਵਿਚਾਰ ਰੂਪੀ ਨਿਗਾਹ ਨਹੀਂ ਹੈ, ਉਹ ਅੰਨੇ ਹਨ। ਜੇ ਅੰਦਰ ਵਿਚਾਰ ਹੀ ਨਹੀਂ ਕੋਈ, ਬਿਨਾਂ ਵਿਚਾਰ ਤੋਂ ਕੰਮ ਕਰਨਾ, ਜੇ ਅੰਦਰ ਵਿਵੇਕ ਗਿਆਨ ਹੀ ਕੋਈ ਨਹੀਂ ਹੈ, ਵਿਵੇਕੀ ਹੋਣਾ, ਜਿਵੇਂ ਹੰਸ ਜਿਹੜਾ ਹੈ ਨਾ ਆਪਣੀ ਚੁੰਝ ਪਾ ਕੇ ਦੁੱਧ ਦੇ ਵਿੱਚ ਪਾਣੀ ਵੱਖਰਾ, ਅਤੇ ਉਹ ਦੁੱਧ ਨੂੰ ਵੱਖਰਾ ਕਰ ਲੈਂਦਾ ਹੈ। ਜੇ ਇੱਦਾਂ ਵੀ ਕਹਿੰਦੇ ਵੀ ਅਸਲੀਅਤ ਨੂੰ ਪਛਾਣਨ ਵਾਲੀ, ਸੱਚ ਅਤੇ ਝੂਠ ਨੂੰ ਜਾਣਨ ਵਾਲੀ ਜੇ ਨਿਗਾਹ ਹੀ ਨਹੀਂ ਹੈ, ਤਾਂ ਫਿਰ ਉਹ ਅੰਨਾ ਹੈ। ਸਾਧਨਾ ਤੋਂ ਬਗੈਰ ਪਿੰਗਲਾ ਹੈ, ਪ੍ਰੇਮ ਰੂਪੀ ਹੱਥਾਂ ਤੋਂ ਬਗੈਰ ਟੁੰਡਾ ਹੈ, ਅਤੇ ਵਿਵੇਕ ਵਿਰਾਗ ਰੂਪੀ, ਵਿਵੇਕ ਅਤੇ ਵਿਚਾਰ ਰੂਪੀ ਨਿਗਾਹ ਤੋਂ ਬਗੈਰ, ਮਨ ਬੁੱਧ ਰੂਪੀ ਨੇਤਰਾਂ ਦੇ ਵਿੱਚੋਂ ਜਿਹੜਾ ਅੰਨਾ ਹੈ ਜੀਵ, ਦੱਸੋ ਫਿਰ ਉਹ ਕਿਵੇਂ ਸਤਸੰਗਤ ਦੇ ਮਾਰਗ 'ਤੇ ਦੌੜਦਾ ਹੋਇਆ ਅਤੇ ਵਾਹਿਗੁਰੂ ਦੇ ਭੇਦ ਨਿਸ਼ਚੇ ਰੂਪੀ ਗਲੇ ਨਾਲ ਲੱਗ ਸਕਦਾ, ਫਿਰ ਕਿਵੇਂ ਉਹ ਮਾਲਕ ਦੇ ਵਿੱਚ ਇੱਕਮਿਕ ਹੋ ਸਕਦਾ ਹੈ, ਵਾਹਿਗੁਰੂ ਦੇ ਨਾਲ ਉਹਦਾ ਮਿਲਾਪ ਨਹੀਂ ਹੋ ਸਕਦਾ। ਚਰਨ ਕਰ ਭਾਵ ਕੀ, ਫਿਰ ਮਹਾਰਾਜ ਕਿਵੇਂ ਵਾਹਿਗੁਰੂ ਵੱਲ ਚੱਲਣਾ ਹੈ, ਜਿਵੇਂ ਪਿਛਲੇ ਸਲੋਕ ਦੇ ਵੀ ਨਾਲ ਹੀ ਇਹ ਅਰਥ 'ਚ ਆ ਗਏ ਵੀ ਉੱਥੇ ਕਿਹਾ ਨਾ ਵੀ ਪੈਰਾਂ ਤੋਂ ਬਗੈਰ ਚੱਲਣਾ ਹੈ, ਉਹ ਇੱਥੇ ਮਹਾਰਾਜ ਸਾਹਿਬ ਜੀ ਖੋਲ੍ਹ ਕੇ ਦੱਸ ਰਹੇ, ਰੱਬ ਦਾ ਡਰ ਰੱਖਣਾ ਏ, ਪਰਮੇਸ਼ਰ ਦੀ ਪ੍ਰਾਪਤੀ ਦੇ ਮਾਰਗ 'ਤੇ ਚੱਲਣ ਦੇ ਲਈ ਇਹ ਪੈਰ ਨੇ, ਪੈਰਾਂ ਨਾਲ ਤੁਰਾਂਗੇ ਨਾ, ਜੇ ਪੈਰ ਨਾ ਹੋਏ ਤਾਂ ਤੁਰਾਂਗੇ ਕਿਵੇਂ, ਕਹਿੰਦੇ ਰੱਬ ਦਾ ਡਰ ਰੱਖੋ, ਇਹ ਸਮਝ ਲਓ ਤੁਹਾਡੇ ਪੈਰ ਹਨ ਪਰਮੇਸ਼ਰ ਦੇ ਰਾਹ 'ਤੇ ਚੱਲਣ ਵਾਸਤੇ, ਅਤੇ ਡਰ ਰੂਪੀ ਪੈਰ ਕਰਕੇ ਕਰ ਭਾਵ ਕੀ, ਅਤੇ ਕਰ ਨਾਮ ਹੈ ਹੱਥਾਂ ਦਾ, ਭਾਵ ਨਾਮ ਹੈ ਪ੍ਰੇਮ ਦਾ, ਕਰ ਭਾਵ ਕੇ, ਅਤੇ ਕਹਿੰਦੇ ਜਿਹੜੇ ਹੱਥ ਹਨ ਇਹ ਪ੍ਰੇਮ ਰੂਪੀ ਹੱਥ ਬਣਾ ਲਾ, ਜੇ ਤੇਰੇ ਪ੍ਰੇਮ ਰੂਪੀ ਹੱਥ ਹੈਣ, ਪਿੱਛੇ ਟੁੰਡ ਗਿਆ ਸੀ ਨਾ ਪ੍ਰੇਮ ਤੋਂ ਬਿਨਾਂ, ਇੱਥੇ ਪ੍ਰੇਮ ਰੂਪੀ ਕਹਿੰਦੇ ਹੱਥ ਬਣਾ, ਜੇ ਵਾਹਿਗੁਰੂ ਦੇ ਤੂੰ ਚਰਨ ਪਰਸਣਾ ਚਾਹੁੰਦਾ ਹੈ, ਪਰਮੇਸ਼ਰ ਨੂੰ ਗਲ ਵੱਕੜੀ 'ਚ ਲੈ ਕੇ ਮਿਲਣਾ ਚਾਹੁੰਦਾ ਹੈ, ਭਾਵ ਉਹ 'ਚ ਜੇ ਚਾਹੁੰਦਾ ਹੈ ਨਾ ਵੀ ਦੁਆਤ ਹੈ ਏਕ ਰੂਪ ਹੋ ਜਾਵਾਂ ਜਿਵੇਂ ਕਲਗੀਧਰ ਸਾਹਿਬ ਹੋਏ ਸਨ, ਜੇ ਤੂੰ ਚਾਹੁੰਦਾ ਹੈ ਨਾ ਵੀ ਹਰ ਹਰ ਜਨ ਦੋਈ ਏਕ ਹੈ ਵਾਲੀ ਅਵਸਥਾ ਮੈਨੂੰ ਮਿਲ ਜਾਵੇ, ਜੇ ਤੂੰ ਇਹ ਇੱਛਾ ਚਾਹੁੰਦਾ ਹੈ ਵੀ ਜਿਨ੍ਹਾਂ ਨਾਲ ਵਿਸਰੇ ਨਾਮ ਸੇ ਕਨੇਹਿਆ ਭੇਦ ਨਾ ਜਾਣਾ ਮੂਲ ਸਾਈ ਜਿਹਾ ਰੱਬ ਵਰਗਾ ਹੀ ਬਣ ਜਾਈਏ, ਰੱਬ ਵਿੱਚ ਹੀ ਇੱਕਮਿਕ ਹੋ ਜਾਈਏ, ਤਾਂ ਕਹਿੰਦੇ ਪ੍ਰੇਮ ਰੂਪੀ ਆਪਣੇ ਹੱਥ ਬਣਾਉਣਾ ਕਰ, ਲੋਇਣ ਸੁਰਤ ਕਰੀ, ਤੇ ਅੱਖਾਂ ਕਿਹੜੀਆਂ ਬਣਾਉਣੀਆਂ ਨੇ, ਕਹਿੰਦੇ ਲੋਇਣ ਸੁਰਤ ਕਰੇ, ਸੁਰਤ ਸੁਰਤੀ ਰੂਪੀ ਕਹਿੰਦੇ ਅੱਖਾਂ, ਸੁਰਤ ਗਿਆਤ, ਗਿਆਤ ਹੋਵੇ, ਸੁਰਤ ਹੋਵੇ ਜਾਂ ਧਿਆਨ ਰੂਪੀ ਕਹਿੰਦੇ ਨੇਤਰ ਹੋਣ, ਸੁਰਤੀ ਰੂਪੀ ਧਿਆਨ ਰੂਪੀ ਇਹ ਜਿਹੜੇ ਨੇਤਰ ਬਣਾ, ਇਹਨਾਂ ਧਿਆਨ ਰੂਪੀ ਨੇਤਰਾਂ ਦੇ ਨਾਲ ਵਾਹਿਗੁਰੂ ਦੇ ਤੈਨੂੰ ਦਰਸ਼ਨ ਹੋਣਗੇ, ਰੱਬ ਦੇ ਡਰ ਰੂਪੀ ਚਰਨਾਂ ਦੇ ਨਾਲ ਤੂੰ ਵਾਹਿਗੁਰੂ ਦੇ ਚੱਲ ਕੇ ਨੇੜੇ ਹੋ ਜਾਏਗਾ, ਜਿੰਨਾ ਡਰ ਰੱਖੇਗਾ ਓਨਾ ਹੀ ਨੇੜੇ ਹੋਵੇਗਾ, ਅਤੇ ਜਿੰਨਾ ਪ੍ਰੇਮ ਕਰੇਗਾ ਓਨਾ ਹੀ ਮਾਲਕ ਤੈਨੂੰ ਘੁੱਟ ਕੇ ਆਪਣੀ ਜੱਫੀ 'ਚ ਲਵੇਗਾ। ਕਹਿੰਦੇ ਵੀ ਇਸ ਤਰ੍ਹਾਂ ਦੇ ਚਰਨ ਕਰ ਲੈ, ਇਹ ਰੱਬ ਦਾ ਡਰ ਬਣਾ ਲੈ, ਡਰ ਦੇ ਵਿੱਚ ਹੀ ਸਾਰੀ ਜ਼ਿੰਦਗੀ। ਇਹ ਡਰ ਕਿਹੜਾ ਹੈ, ਇਹ ਡਰ ਹੈ ਸਾਧ ਸੰਗਤ ਨਿਰਮਲ ਭਉ। ਇੱਕ ਤਾਂ ਡਰ ਉਹ ਹੁੰਦਾ ਨਾ ਜਦੋਂ ਬੰਦਾ ਕੰਬੀ ਜਾਂਦਾ ਹੈ ਵੀ ਹੁਣ ਪਤਾ ਨਹੀਂ ਕੀ ਬਣੂਗਾ, ਇਹ ਨਿਰਮਲ ਭਉ ਹੈ। ਨਿਰਮਲ ਭਉ ਜਦੋਂ ਤੂੰ ਨਿਰਮਲ ਭਉ ਕਰੇਗਾ ਤਾਂ ਤੇਰੇ ਦੁਨਿਆਵੀ ਭੈ ਮਿਟ ਜਾਣਗੇ। ਨਿਰਭਉ ਜਪੈ ਸਗਲ ਭਉ ਮਿਟੈ, ਰੱਬ ਦਾ ਡਰ ਰੱਖੇਗਾ ਤੈਨੂੰ ਫਿਰ ਡਰ ਨਹੀਂ ਰਹੂਗਾ ਵੀ ਇਹ ਫਲਾਨਾ ਜਿਹੜਾ ਇਹ ਬੜਾ ਧਨਾੜ ਹੈ, ਇਹ ਅਫਸਰ ਹੈ, ਇਹ ਬੜਾ ਕਹਿੰਦੇ ਵੀ ਤਾਕਤਵਰ ਹੈ,
अपने वाहेगुरु मालक दे नाल मिलने करके तेरे अंदर भै काहू को देत नह पै मान त्यान की अवस्था प्राप्त होगी। इस तरह कहिंदे वाहेगुरु का डर रखण रूपी पैर, परमेश्वर दे प्रेम रूपी हाथ, ते ध्यान सुरत ग्यात रूपी अखां कर लै, वाहेगुरु दे दर्शन भी होणगे, मालक दा मिलाप भी होवेगा, वाहेगुरु च एकमिक हो जाएगा। गुरु अंगद देव महाराज कहिंदे हे सियाणीए, सूझवान जग्यासु महात्मा रूपी सखीए, भाव हे सियाणे गुर सिखा, तू संगत विच आ के बैठा है ना, तो यह गल पले बन लै। कहिंदे इदां आ जड़ी गल तेनू दसी है ना, इदां रब पति परमेश्वर दा मिलाप होवेगा, इस तों बगैर नहीं तू मिल सकदा। गुरु नानक देव साहिब वार उचारदे हन, सदा सदा तू एक है, हे वाहेगुरु सदा सदा तू इको ही, पिछे सी इको ही, हुण है ते इको ही, तू सदा सदा अगे नू होवेगा। दूजा देखदा संसार है ना, ये महाराज तू अपनी खेड ही बनाई है, एक दूजा ग्रुप बना दिता है, दूजी टीम बना दिती है, दूजा महाराज टोला बना दिता, केवल ये परख करने वास्ते। जिवें दो टोले होंदे ने ना, समझ लो भी दो जथे जां दो टीमां, उन्हां विचों एक जितदी है, ते जितना दे सदा महाराज तेरी टीम नहीं है, पर लोकां दी परख करने वास्ते ये दूजा संसार तू आप ही अपनी माया कुदरत दे राही जगत दे लोकां दी परख करन वास्ते बना दिता है। उस माया दे कारण ही जीव देह दी हौमे करदा है, गुणा दा हंकार करदा है, ये भी तू जीवां दे अंदर पैदा कीता है। अंतर जंतर पाया, इन्हां नी चंगी तरह परख करन दे लई जनता दे अंदर लोभ भी रख दिता है। ਜਿਵੇਂ ਭਾਂਡਾ ਠਣਕਾ ਕੇ ਵੇਖੀਦਾ ਹੈ ਨਾ ਵੀ ਕਿੱਦਾਂ ਦਾ ਹੈ, ਕੋਈ ਵਸਤੂ ਜਾਈਏ ਪਰਖੀ ਦੀ ਹੈ, ਇਵੇਂ ਪਰਖਣ ਦੇ ਲਈ ਲੋਭ ਵੀ ਅੰਦਰ ਰੱਖਿਆ ਵੀ ਭਲਾ ਇਹ ਮੇਰੇ ਨਾਲ ਜੁੜਦਾ ਹੈ ਜਾਂ ਪਦਾਰਥਾਂ ਦਾ ਲੋਭ ਕਰਦਾ ਹੈ। ਮਹਾਰਾਜ ਤੂੰ ਆਪ ਹੀ ਆਪਣੀ ਮਾਇਆ ਦੇ ਰਾਹੀਂ ਜੀਵਾਂ 'ਚ ਹਉਮੈ ਹੰਗਤਾ ਮਮਤਾ ਮੇਰ ਪਾ ਦਿੱਤੀ, ਆਪ ਹੀ ਔਗੁਣਾਂ ਦਾ ਹੰਕਾਰ ਪਾ ਦਿੱਤਾ, ਆਪ ਹੀ ਤੂੰ ਲੋਭ ਰੱਖਿਆ ਹੋਇਆ ਏ। ਜਿਉਂ ਪਾਵੈ ਤਿਉਂ ਰੱਖ ਤੂੰ, ਤੇ ਸੱਚੇ ਪਾਤਸ਼ਾਹ ਬੇਨਤੀ ਇਹੀ ਹੈ ਵੀ ਜਿਵੇਂ ਵੀ ਤੈਨੂੰ ਭਾਉਂਦਾ ਹੈ ਨਾ, ਜਿਵੇਂ ਤੈਨੂੰ ਭਾਵੇ, ਜਿਵੇਂ ਤੈਨੂੰ ਚੰਗਾ ਲੱਗੇ ਮਹਾਰਾਜ, ਤੂੰ ਉਵੇਂ ਹੀ ਸਾਡੀ ਰੱਖ ਰੱਖਿਆ ਕਰ, ਉਸੇ ਤਰ੍ਹਾਂ ਹੀ ਤੂੰ ਰੱਖਦਾ ਹੈ, ਆਪਣੀ ਰਜ਼ਾ 'ਚ ਰਾਜੀ ਰੱਖ। ਆਪਣੇ ਹੁਕਮ ਦੇ ਵਿੱਚ ਮਹਾਰਾਜ ਸੱਤ ਵਜਨ ਕਹਿ ਕੇ ਅਸੀਂ ਤੇਰੇ ਹੁਕਮ ਵਿੱਚ ਚੱਲੀਏ, ਇਵੇਂ ਆਪਣੀ ਰਜ਼ਾ ਦੇ ਵਿੱਚ ਸਾਨੂੰ ਰਾਜੀ ਰੱਖ, ਆਪਣੇ ਹੁਕਮ ਦੇ ਵਿੱਚ ਰਾਜੀ ਰੱਖ। ਜਿਹੜਾ ਤੈਨੂੰ ਭਾ ਜਾਂਦਾ ਉਹਨੂੰ ਤੂੰ ਰੱਖ ਲੈਂਦਾ ਹੈ, ਜਿਵੇਂ ਤੈਨੂੰ ਚੰਗਾ ਲੱਗੇ ਆਪਣੀ ਸੰਗਤ ਕਰਾ ਕੇ ਨਾਮ ਜਪਾ ਕੇ ਸਾਨੂੰ ਵੀ ਮਹਾਰਾਜ ਲੋਭ ਵੱਲੋਂ ਹੰਕਾਰ ਵੱਲੋਂ ਹਉਮੈ ਵੱਲੋਂ ਰੱਖ ਲੈਣਾ ਕਰ, ਰੱਖਿਆ ਕਰ। ਸਭ ਕਰੀ ਤੇਰਾ ਕਰਾਇਆ, ਕਿਉਂਕਿ ਸਾਰੇ ਅਸੀਂ ਜਿੰਨੇ ਵੀ ਜੀਆ ਜੰਤ ਹੈ ਤੇਰਾ ਕਰਾਇਆ ਹੋਇਆ ਹੀ ਕਰਤਵ ਕਰਦੇ ਹਾਂ, ਸਾਡੀ ਮਹਾਰਾਜ ਕੀ ਪਾਇਆ ਕੀ ਹੈ ਵੀ ਅਸੀਂ ਆਪੇ ਕੁਝ ਕਰ ਸਕੀਏ। ਇੱਕ ਨਾ ਨੂੰ ਮਹਾਰਾਜ, ਕਈਆਂ ਨੂੰ ਤੂੰ ਸਾਧ ਸੰਗਤ ਦੀ ਦਾਤ ਦੇ ਕੇ, ਉਹ 'ਚ ਨਾਮ ਜਪਾ ਕੇ, ਬਾਣੀ ਪੜ੍ਹਾ ਕੇ, ਸੇਵਾ ਕਰਾ ਕੇ ਉਹਨਾਂ ਦੇ ਔਗੁਣਾਂ ਨੂੰ ਬਖਸ਼ ਲੈਂਦਾ ਹੈ, ਜਿਹਨਾਂ ਦੇ ਔਗੁਣ ਗੁਨਾਹ ਮਾਫ਼ ਕਰ ਦਿੰਦਾ ਹੈ, ਉਹਨਾਂ ਨੂੰ ਫਿਰ ਆਪਣੇ ਸਰੂਪ ਦੇ ਵਿੱਚ ਮੇਲ ਲੈਂਦਾ, ਇੱਕੋ ਰੂਪ ਕਰ ਲੈਂਦਾ ਹੈ। ਗੁਰਮਤੀ ਤੁਦੈ ਲਾਇਆ, ਹੇ ਮਹਾਰਾਜ ਜਿਹੜੇ ਗੁਰਮਤੀਏ ਹਨ, ਜਿਹੜੇ ਗੁਰੂ ਦੀ ਮੱਤ ਮੰਨਦੇ ਨੇ, ਗੁਰੂ ਦੀ ਸਿੱਖਿਆ ਮੰਨਦੇ ਨੇ, ਉਹਨਾਂ ਨੂੰ ਤੁਸੀਂ ਆਪਣੇ ਨਾਮ ਜਪਣ 'ਚ ਲਾਇਆ ਹੋਇਆ ਹੈ। ਜਾਂ ਹੇ ਮਹਾਰਾਜ ਸਾਹਿਬ ਜੀ, ਇੱਕ ਕਈਆਂ ਨੂੰ ਤੁਸੀਂ ਗੁਰੂ ਦੀ ਮੱਤ ਦੇ ਵਿੱਚ ਆਪ ਹੀ ਲਾਇਆ ਹੋਇਆ, ਗੁਰੂ ਦੀ ਸਿੱਖਿਆ ਮੰਨਣ ਦੇ ਵਿੱਚ ਤੁਸੀਂ ਆਪ ਹੀ ਜੋੜੇ ਹੋਏ ਹਨ। ਇੱਕ ਖੜੀ ਕਰੀ ਤੇਰੀ ਚਾਕਰੀ, ਇੱਕ ਮਹਾਰਾਜ ਕਈ ਜੀਵ ਨੇ ਜਿਹੜੇ ਖੜੇ ਹੋ ਕੇ, ਖਲੋ ਕੇ, ਖਲੋ ਕੇ ਭਾਵ ਆ ਨਹੀਂ ਸਰੀਰ ਵਾਲਾ, ਖਲੋ ਕੇ ਭਾਵ ਸਮਾਹ ਚਿੱਤ ਹੋ ਕੇ, ਸਾਵਧਾਨ ਹੋ ਕੇ, ਹਰ ਵੇਲੇ ਸੁਚੇਤ ਹੋ ਕੇ, ਹੋ ਸਕਦਾ ਵੀ ਉਹ ਸਰੀਰ ਕਰਕੇ ਲੰਮੇ ਵੀ ਪਏ ਹੋਣ ਅਤੇ ਬਾਹਰੀ ਤੌਰ 'ਤੇ ਉਹ ਸੁੱਤੇ ਵੀ ਹੋਣ, ਪਰ ਫਿਰ ਵੀ ਮਹਾਰਾਜ ਇੱਕ ਕਈ ਐਸੇ ਨੇ ਵੀ ਉਹ ਸਾਵਧਾਨ ਹੋ ਕੇ ਤੇਰੀ ਸੇਵਾ ਰੂਪੀ ਚਾਕਰੀ ਕਰਦੇ ਹੈ, ਭਾਵ ਸਾਵਧਾਨ ਰਹਿੰਦੇ ਨੇ, ਉਹ ਸੁੱਤੇ ਹੋਏ ਵੀ ਸੁਚੇਤ ਰਹਿੰਦੇ ਹਨ ਮਾੜੇ ਖਿਆਲਾਂ ਵੱਲੋਂ। ਉਹ ਹਰ ਸਮੇਂ ਮਹਾਰਾਜ ਤੇਰਾ ਨਾਮ ਜਪਦੇ ਨੇ, ਉਹਨਾਂ ਗੁਰਮੁਖਾਂ ਨੂੰ ਤੇਰੇ ਨਾਮ ਜਪਣ ਤੋਂ ਬਗੈਰ ਹੋਰ ਕੁਝ ਨਹੀਂ ਚੰਗਾ ਲੱਗਦਾ। ਕਿਸੇ ਨੂੰ ਨਿੰਦਾ ਕਰਨੀ ਚੰਗੀ ਲੱਗਦੀ ਹੈ, ਕਿਸੇ ਨੂੰ ਨਿੰਦਾ ਸੁਣਨੀ ਚੰਗੀ ਲੱਗਦੀ ਹੈ,
कोई वकारां दीआं गल्लां करन विच खुश रहिंदा है, कोई माड़ा वेखण च, पर महाराज जिहड़े इक तेरे सेवादार बन गए ने उहनां नूं तेरा नाम जपण तों बगैर होर कुछ चंगा ही नहीं लगदा। होर कार विकार है उहनां गुरमुखां नूं अनुभव हो गया भी होर जिहड़े कम ने ना पुठे सिद्धे सारे ही बेकार ही ने। दुनिया के जिन्हें भी काम हैं विकारा नूं पैदा करन वाले खराबी करन वाले ने। सच्ची कार दाया ते इस करके महाराज एक जिहड़े कई जीव हन उहनां नूं आप ही तुसीं अपनी सच्ची भाओ भगती की कार सेवा विच लायाओ, तेरी बंदगी ही करते रहिंदे हन। जिवें गुरु तेग बहादुर साहब महाराज ने कह दिंदे ना भी इत्थे 27 साल चौंकड़ा मार के भगती की, असल विच महाराज साहब ने सारा जीवन भगती ही की। गुरु तेग बहादुर साहब ने अंदरों बंदगी दे विच लीन ही रहे। महाराज साहब जी इदां हे पातशाह जी, वो एक जिहड़े तेरे प्यार वाले ने वो सदा तेरी प्रेमा भगती की कार सेवा करते हैं। आ जो भी धियां पुत हन अते इस्त्री है, कुटुंब इस्त्री तो वधिया जिहड़ा अगे टब्बर कबीला है, एक तो महाराज इन्हां च खचत हो रहे आ, उन्हां नूं इन्हां तो परे कुछ नहीं दिखदा, पर एक रहिंदे ग्रिस्त विच हन, परिवार धियां पुत्तर घरवाली माई बाप की सेवा करदे, पर महाराज निर्लेप रहिंदे ने जिवें भाई भखारी ते राजे जनक करके गुरमुख ग्रिस्त विच रहिंदे आ, उदास उपराम रहिंदे हन। महाराज जी ओहे अंदरों बाहरों निर्मले, अंदरों आत्मक तौर ते बाहरों शरीर करके निर्मल पवित्र जीवन वाले ने, शरीर करके माड़ा नहीं करते, अंदर उन्होंने माड़ा फुरना उठता नहीं है। जिन्हां नूं महाराज साहब जी आप जी ने अपना सच्चा नाम जिहड़ा है वह सुना दिता है, वह अंदरों भी अते बाहरों भी निर्मले ने, जो सच्चे नाम नूं जपदिया होया ते नाम जपदिया तेरे नाम विच ही समाया समा गए, भाव के तेरे नाम का ही रूप हो गए, नाम जपदिया जपदिया महाराज वह भी नाम ही हो गए। जिवें भगत कबीर साहब जां जिन्ने भी भगत है वह नाम जपते रहे, पर जे आपां इन्ना ही कह लिए ना धन श्री कबीर जी, धन प्रहलाद जी, धन ध्रुव जी, धन गुरु नानक देव साहब जी, वो नाम च ही समा गए है। वाहेगुरु कह लो तो गुरु नानक साहब कह लो एको गल है, वाहेगुरु का अभ्यास कर लो तो भगत रविदास जी के नाम का अभ्यास कर लो एको गल है, क्योंकि तेरे नाम च ही महाराज वो समा गए ने, तेरा नाम जपीए तेरे भगतों का नाम जपीए एको ही गल है। इस तरह गरीब नवाज सतगुरु साहब जी ने ये पवित्र उपदेश बख्शिया है, ये शब्द अजला है, बहुत डूंगा सी पर फिर भी आप जिनी कु समझ पई है विचार का यतन किया, जिस करके समा काफ़ी उत्ते हो गया। सतगुरु महाराज साहब जी तो गुरु की संगत बख्शन आ रहा सदा, गुरां का भी हिरदा विशाल है तो संगत भी बड़ी दयालु कृपालू है, बख्श लैना भुला गलतियां की मुआफ़ी बख्शनी। वाहे गुरु जी का खालसा, वाहे गुरु जी की फतेह।